ज्वाइन कर लेगा जो अगली सी। ਤਾਂ ਆਫਟਰਨੂਨ ਜੁਆਇਨ ਕਰ ਲੂਗਾ। हाँ जी। ਤੇ ਜੇ ਆਫਟਰਨੂਨ ਲੀਵ ਹੁੰਦਾ ਹੈ? तो नेक्स्ट डे फॉरनून जी। ਠੀਕ ਹੈ। ਹੋਰ ਜੀ ਬਾਕੀਆਂ ਦੀ ਕੀ ਰਾਏ ਹੈ ਜੀ? सेम सर। यही रहे, सेम है जी। ਸੇਮ ਹੈ हाँ जी। ਕਿ ਜੇ ਫੋਰਨੂਨ ਚ ਕਰਮਚਾਰੀ ਰਿਲੀਵ ਹੁੰਦਾ ਹੈ ਤਾਂ ਉਹ ਆਫਟਰਨੂਨ ਚ ਜੁਆਇਨ ਕਰ ਸਕਦਾ ਹੈ। ਜੇ ਆਫਟਰਨੂਨ ਚ ਰਿਲੀਵ ਹੁੰਦਾ ਤਾਂ ਫੋਰਨੂਨ ਚ ਅਗਲੀ ਦਿਨ ਫੋਰਨੂਨ ਚ ਹੁੰਦਾ। ਦੇਖੋ ਕੀ ਹੁੰਦਾ ਹੈ ਆਮ ਤੌਰ ਤੇ ਆਪਾਂ ਪਹਿਲਾ ਦੂਜਾ ਚੈਪਟਰ ਦੇਖ ਲਿਆ, ਮਾੜਾ ਮੋਟਾ ਓਵਰਵਿਊ ਲੈ ਲਿਆ। ਤੀਜੇ ਚੈਪਟਰ 'ਚ ਅਸੀਂ 3.19 ਦੀ ਗੱਲ ਕਰਾਂਗੇ, ਡੇਟ ਆਫ ਰੈਕਨਿੰਗ ਪੇ ਐਂਡ ਅਲਾਉਂਸਸ। ਇਹਦੇ ਵਿੱਚ ਡੇਟ ਆਫ ਰੈਕਨਿੰਗ ਜਿਹੜੀ ਪੇ ਐਂਡ ਅਲਾਉਂਸਸ ਕਦੋਂ ਤੋਂ ਅਸੀਂ ਸਟਾਰਟ ਜਾਂ ਬੰਦ ਕਰਨੇ ਉਹਦੀ ਗੱਲ ਕੀਤੀ ਗਈ ਹੈ। ਪਹਿਲਾਂ ਤਾਂ ਸਟਾਰਟ ਕਦੋਂ ਕਰਨੇ ਹੈ? ਜਿਸ ਦਿਨ ਕਰਮਚਾਰੀ ਜੁਆਇਨ ਕਰੂਗਾ। ਜੇਕਰ ਫੋਰਨੂਨ ਚ ਜੁਆਇਨ ਕਰ ਰਿਹਾ ਹੈ ਤਾਂ ਅਸੀਂ ਫੋਰਨੂਨ ਤੋਂ ਜੁਆਇਨ ਸਟਾਰਟ ਕਰ ਲਾਂਗੇ। ਠੀਕ ਹੈ। ਜੇ ਅਗਲਾ ਫੋਰਨੂਨ ਚ ਜੁਆਇਨ ਕਰ ਰਿਹਾ ਹੈ ਤਾਂ ਅਸੀਂ ਉਹਦੀ ਪੇ ਉਸੇ ਦਿਨ ਤੋਂ ਸਟਾਰਟ ਕਰ ਦਾਂਗੇ। ਜੇ ਅਗਲਾ ਆਫਟਰਨੂਨ ਚ ਜੁਆਇਨ ਕਰ ਰਿਹਾ ਤਾਂ ਅਸੀਂ ਉਹਦੀ ਪੇ ਅਗਲੇ ਦਿਨ ਤੋਂ ਸਟਾਰਟ ਕਰਦੇ ਹਾਂ। ਫਿਰ ਉਹ ਡੇ ਦੀ ਪੇ ਨਹੀਂ ਆਪਾਂ ਦਿੰਦੇ ਹੈਗੇ। ਇਹ ਤਾਂ ਪੇ ਦੇਣ ਦੀ ਗੱਲ ਸੀ। ਹੁਣ ਪੇ ਖਤਮ ਕਰਨ ਦੀ ਗੱਲ ਕਰੀਏ। ਜੇ ਸਾਡੇ ਕੋਲ ਕੋਈ ਕਰਮਚਾਰੀ ਰਿਲੀਵ ਹੋ ਰਿਹਾ ਹੈ ਤਾਂ ਜੇਕਰ ਉਹ ਆਫਟਰਨੂਨ ਚ ਰਿਲੀਵ ਹੋ ਗਿਆ ਫਿਰ ਤਾਂ ਅਸੀਂ ਉਹ ਦਿਨ ਦੀ ਪੇ ਦੇਵਾਂਗੇ। ਅਸੀਂ ਦੇਵਾਂਗੇ ਜੋ ਰਿਲੀਵ ਕਰ ਰਹੇ ਹਾਂ। ਤੇ ਜੇ ਉਹ ਫੋਰਨੂਨ ਚ ਰਿਲੀਵ ਹੋ ਗਿਆ ਫਿਰ ਅਸੀਂ ਪੇ ਨਹੀਂ ਦੇਣੀ ਹੈਗੀ ਉਹਦੀ, ਫਿਰ ਇੱਕ ਦਿਨ ਪਹਿਲਾਂ ਤੱਕ ਦੀ ਪੇ ਦੇਵਾਂਗੇ। ਇਹ 3.19 ਚ ਕਿਹਾ ਗਿਆ। ਠੀਕ। ਮਸਲਾ ਪੇ ਦਾ ਹੈ ਜੀ। ਉਹ ਤਾਂ ਹੋਰ ਕੋਈ ਮਸਲਾ ਹੈ ਹੀ ਨਹੀਂ ਹੈ ਜੀ। ਹਾਂਜੀ। ਮੈਂ ਕਿਹਾ ਮਸਲਾ ਪੇ ਦਾ ਆ ਕਿ ਉਸ। ਹਾਂ ਹਾਂ। ਹਾਂਜੀ। ਤੇ ਹੁਣ ਜੇ ਤੁਸੀਂ ਫੋਰਨੂਨ ਦੇ ਵਿੱਚ ਰਿਲੀਵ ਹੋ ਗਏ, ਤੁਸੀਂ ਕਹਿੰਦੇ ਹੋ ਆਫਟਰਨੂਨ ਚ ਜੁਆਇਨ ਕਰਾਂਗੇ ਅਸੀਂ, ਤਾਂ ਫੋਰਨੂਨ ਚ ਜੇ ਆਫਿਸ ਇੱਕ ਚੋਂ ਰਿਲੀਵ ਹੋ ਗਏ ਤਾਂ ਉਹਨੇ ਕਹਿਣਾ ਵੀ 3.19 ਦੇ ਹਿਸਾਬ ਨਾਲ ਮੈਂ ਤਾਂ ਇੱਕ ਦਿਨ ਪਹਿਲਾਂ ਤੱਕ ਦੀ ਪੇ ਦੇਊਂਗਾ। ਫੋਰਨੂਨ ਚ ਤਾਂ ਕਿਉਂ ਦੇਣੀ ਮੈਂ? ਫੋਰਨੂਨ ਚ ਤੁਸੀਂ ਛੱਡ ਗਏ ਵੀ ਮੈਂ ਕਿਵੇਂ ਪੇ ਦੇ ਸਕਦਾ। ਤੇ ਜਿੱਥੇ ਤੁਸੀਂ ਜਾਓਗੇ ਉੱਥੇ ਆਫਟਰਨੂਨ ਚ ਗਏ ਹੋ, ਉਹਨੇ ਕਹਿਣਾ ਮੈਂ ਇੱਕ ਦਿਨ ਬਾਅਦ ਭੇਜ ਦੂੰਗਾ ਤੁਹਾਨੂੰ। ਤਾਂ ਜਿਸ ਦਿਨ ਤੁਸੀਂ ਰਿਲੀਵ ਹੋਏ ਹੋ ਉਹ ਦਿਨ ਤੁਹਾਡਾ ਗਿਆ ਵਿੱਚੋਂ। ਉਹਦਾ ਕੀ ਕਰੋਗੇ ਫਿਰ? ਹੁਣ ਦੱਸੋ ਮੈਨੂੰ ਵੀ ਫੋਰਨੂਨ ਦੇ ਵਿੱਚ ਜੇ ਰਿਲੀਵ ਹੋਏ ਹੋ ਤਾਂ ਤੁਹਾਨੂੰ ਕਦੋਂ ਜੁਆਇਨ ਕਰਨਾ ਚਾਹੀਦਾ ਦੂਜੇ ਦਫ਼ਤਰ ਦੇ ਵਿੱਚ? फॉर नहीं करना चाहिए जी। ਫੋਰਨੂਨ ਚ ਹੀ ਕਰਨਾ ਪਊਗਾ। बिल्कुल जी बिल्कुल। ਤਾਂ ਹੀ ਕਹਿੰਦੇ ਕਿ ਆਫਟਰਨੂਨ ਚ ਰਿਲੀਵ ਹੋ ਜਾਓ ਤੇ ਅਗਲੇ ਦਿਨ ਫੋਰਨੂਨ ਚ ਜੁਆਇਨ ਕਰ ਜਿਓ। ਠੀਕ ਹੈ। ਹੁਣ ਜੇ ਫੋਰਨੂਨ ਦੇ ਵਿੱਚ ਅਸੀਂ ਜੁਆਇਨ ਕਰਾਂਗੇ ਫੇਰ ਹੀ ਸਾਨੂੰ ਉਸ ਦਿਨ ਦੀ ਪੇ ਮਿਲੂਗੀ, ਤਾਂ ਕਿਸੇ ਆਫਿਸ ਤੋਂ ਪੇ ਲੈਣੀ ਹੈ। ਜੇ ਅਸੀਂ ਗੈਪ ਪਾ ਲਿਆ ਵਿੱਚ, ਕੋਈ ਕਹਿੰਦਾ ਕਿ ਫੋਰਨੂਨ ਚ ਅਸੀਂ ਰਿਲੀਵ ਹੋ ਗਏ ਤੇ ਆਫਟਰਨੂਨ ਚ ਅਸੀਂ ਜੁਆਇਨ ਕਰ ਗਏ, ਉੱਥੇ ਇੱਕ ਦਿਨ ਦਾ ਗੈਪ ਪੈ ਗਿਆ, ਫਿਰ ਉਹ ਗੈਪ ਨੂੰ ਤੁਸੀਂ ਛੁੱਟੀ ਚ ਕਨਵਰਟ ਕਰਾਓਗੇ, ਉਹਦੀ ਪੇ ਲਓਗੇ, ਹੈ ਨਾ। ਉਹ ਲੰਬਾ ਪ੍ਰੋਸੈਸ ਚਲਾ ਜਾਂਦਾ ਹੈ। ਠੀਕ ਹੈ। ਹੋ ਸਕਦਾ ਜਵਾਬ ਤਲਬ ਹੋ ਜੇ ਵੀ ਕਿੱਥੇ ਸੀ। ਠੀਕ ਹੈ ਨਾ। ਤਾਂ ਧਿਆਨ ਰੱਖਣਾ ਇਸ ਚੀਜ਼ ਦਾ। ਇਹ ਕੁਐਰੀ ਪੁੱਛੀ ਤਾਂ ਧਿਆਨ ਚ ਆ ਗਈ ਗੱਲ। ਚਲੋ, ਚਾਰਜ ਆਫ ਆਫਿਸ ਦੀ ਗੱਲ ਹੋ ਗਈ ਸੀ। ਹੈਡਕੁਆਟਰ 'ਚ ਚਾਰਜ ਦੇਣਾ, ਪਰ ਤੁਹਾਨੂੰ ਅਲਾਉ ਵੀ ਕੀਤਾ ਜਾ ਸਕਦਾ ਹੈਡਕੁਆਟਰ ਤੋਂ ਬਿਨਾਂ ਕਿਤੇ ਇੱਧਰ ਉੱਧਰ ਵੀ ਤੁਸੀਂ ਚਾਰਜ ਹੈ ਜਾਂ ਛੱਡ ਸਕਦੇ ਹੋ। 3.25 ਚ ਕੰਟੀਨਿਊਸ ਐਬਸੈਂਸ ਡਿਊਟੀ ਪੜ੍ਹ ਲਈ ਸੀ 3 ਸਾਲ ਵਾਲੀ ਜਿਹੜੀ ਸ਼ਰਤ ਸੀ। 3.26 ਦੇ ਵਿੱਚ ਰਿਟਾਇਰਮੈਂਟ 58 ਜਾਂ 60 ਸਾਲ। ਫਿਰ ਪਰਸਨ ਵਿਦ ਡਿਸੇਬਿਲਿਟੀ ਦੀ ਰਿਟਾਇਰਮੈਂਟ ਦੇਖ ਲਈ 3.27 ਦੇ ਵਿੱਚ 60 ਸਾਲ ਦੀ ਉਮਰ ਤੇ। ਚੌਥਾ ਤੇ ਪੰਜਵਾਂ ਚੈਪਟਰ ਹਾਲ ਦੀ ਘੜੀ ਅਸੀਂ ਛੱਡਿਆ ਹੋਇਆ। ਫਿਰ ਅਸੀਂ ਸੱਤਵਾਂ ਚੈਪਟਰ ਦੇਖ ਲਿਆ ਸੀ ਜਿਹਦੇ ਵਿੱਚ ਅਸੀਂ ਕੇਸਿਸ ਕੀਤੇ ਸੀ ਕਿ ਪਹਿਲਾਂ ਤਾਂ ਅਸੀਂ ਸਸਪੈਂਸ਼ਨ ਵਾਲਾ 6 ਮਹੀਨੇ ਗੁਜ਼ਾਰਾ ਭੱਤਾ ਦੇਣਾ 50% ਆਫ ਪੇ। ਫਿਰ ਤੁਸੀਂ 6 ਮਹੀਨਿਆਂ ਬਾਅਦ ਵਧਾ ਜਾਂ ਘਟਾ ਸਕਦੇ ਹੋ ਡਿਪੈਂਡਿੰਗ ਅਪਨ ਸਿਚੁਏਸ਼ਨ। ਫਿਰ ਅਸੀਂ ਗੱਲ ਕੀਤੀ ਸੀ ਕੋਈ ਡਿਸਮਿਸ ਹੋ ਗਿਆ ਜਾਂ ਰਿਮੂਵ ਕਰਤਾ ਜਾਂ ਕੰਪਲਸਰੀ ਰਿਟਾਇਰ ਕਰਤਾ, ਉਹਦੀ ਬਹਾਲੀ ਕਰਨੀ ਆ ਅਸੀਂ। ਉੱਥੇ ਅਸੀਂ ਕੇਸ ਦੇਖੇ ਸੀ ਕਿ ਬਹਾਲੀ ਐਪੀਲੇਟ ਅਥਾਰਟੀ ਕਰ ਰਹੀ ਹੈ ਜਾਂ ਕੋਰਟ ਆਫ ਲਾਅ ਕਰ ਰਿਹਾ ਹੈ। ਫਿਰ ਉਹਦੇ ਵਿੱਚ ਵੀ ਅਸੀਂ ਕੇਸ ਦੇਖੇ ਸੀ ਕਿ ਫੁੱਲੀ ਐਗਜ਼ੋਨਰੇਟ ਆਇਆ ਹੈ ਜਾਂ ਫਿਰ ਥੋੜ੍ਹਾ ਬਹੁਤਾ ਦੋਸ਼ ਹੈਗਾ ਉਹਦੇ 'ਚ। ਠੀਕ ਹੈ। ਉਹਦੇ ਮੁਤਾਬਕ ਅਸੀਂ ਉਹਦੇ ਪੇ ਐਂਡ ਅਲਾਉਂਸਸ ਵਗੈਰਾ ਤੇ ਡਿਊਟੀ ਪੀਰੀਅਡ ਡਿਸਾਈਡ ਕਰਤਾ ਸੀ ਕਿ ਐਬਸੈਂਸ ਪੀਰੀਅਡ ਡਿਊਟੀ ਟ੍ਰੀਟ ਕਰਨਾ ਜਾਂ ਨਹੀਂ ਕਰਨਾ, ਪੇ ਐਂਡ ਅਲਾਉਂਸਸ ਪੂਰੀ ਦੇਣੀ ਹੈ ਜਾਂ ਨਹੀਂ ਦੇਣੀ। ਫਿਰ ਅਸੀਂ ਸਸਪੈਂਸ਼ਨ ਵਾਲਾ ਦੇਖਿਆ ਸੀ ਕਿ ਜਿੱਥੇ ਸਸਪੈਂਸ਼ਨ ਦੇ ਵਿੱਚ ਅਸੀਂ ਬਹਾਲ ਕਰ ਰਹੇ
ਹੈ ਨਾ। 7.3 ਸਸਪੈਂਸ਼ਨ ਤੋਂ ਬਾਅਦ ਬਹਾਲ ਕਰ ਰਹੇ ਹਾਂ, ਉੱਥੇ ਵੀ ਅਸੀਂ ਗੱਲ ਕੀਤੀ ਸੀ, ਜੇ ਹੋਲੀ ਅਨਜਸਟੀਫਾਈਡ ਹੈ ਫੁੱਲ ਪੇ ਤੇ ਡਿਊਟੀ ਟਰੀਟ ਕਰ ਲਓਗੇ, ਜੇ ਹੋਲੀ ਅਨਜਸਟੀਫਾਈਡ ਨਹੀਂ ਹੈਗਾ ਤਾਂ ਨਾਟ ਬੀਇੰਗ ਹੋਲ ਪੇ ਐਂਡ ਅਲਾਉਂਸਸ ਦੋਗੇ, ਨਾਲ ਹੀ ਡਿਊਟੀ ਟਰੀਟ ਨਹੀਂ ਕਰਨਾ ਹੈਗਾ ਬਾਈ ਡਿਫਾਲਟ। ਠੀਕ ਹੈ, ਦੋ ਹੀ ਚੀਜ਼ਾਂ ਦੀ ਗੱਲ ਕੀਤੀ ਸੀ ਨਾ ਅਸੀਂ, ਇੱਕ ਤਾਂ ਐਬਸੈਂਟ ਸਮਾਂ ਉਹਨੂੰ ਡਿਊਟੀ ਟਰੀਟ ਕਰਨਾ ਹੈ ਕਿ ਨਹੀਂ ਕਰਨਾ, ਦੂਜਾ ਉਸ ਸਮੇਂ ਦੇ ਪੇ ਐਂਡ ਅਲਾਉਂਸਸ ਕੀ ਰਹਿਣਗੇ। ਠੀਕ ਹੈ, ਫਿਰ ਅਸੀਂ 7.4 'ਚ ਦੇਖਿਆ ਸੀ ਕਿ ਛੁੱਟੀ ਨਹੀਂ ਦੇਣੀ ਜੇ ਸਸਪੈਂਡਡ ਦਾ। ਫਿਰ 7.5 ਅਸੀਂ ਦੇਖ ਲਿਆ ਸੀ ਰੈਜ਼ੀਗਨੇਸ਼ਨ ਦਾ ਕੇਸ, ਪੁਰਾਣੀ ਸਰਵਿਸ ਫੋਰਫਿਟ ਹੋ ਜੂਗੀ, ਟੈਕਨੀਕਲ ਰੈਜ਼ੀਗਨੇਸ਼ਨ ਦਿੱਤਾ ਤਾਂ ਕੰਟੀਨਿਊ ਹੋ ਜੂਗੀ, ਫਿਰ ਵਿਦਡਰਾ ਕਰ ਸਕਦੇ ਹੋ 90 ਦਿਨਾਂ ਦੇ ਵਿੱਚ ਤੁਸੀਂ ਆਪਦਾ ਰੈਜ਼ੀਗਨੇਸ਼ਨ। ਠੀਕ ਹੈ, ਫਿਰ ਅਸੀਂ 8ਵਾਂ ਚੈਪਟਰ ਦੇਖ ਲਿਆ ਸੀ, ਇਹਦੇ ਵਿੱਚ ਅਸੀਂ ਲੀਵ ਬਾਰੇ ਗੱਲ ਕੀਤੀ ਸੀ, ਜਨਰਲ ਰੂਲਸ ਪੜ੍ਹ ਲਏ ਸੀ, ਡਿਊਟੀ ਨਾਲ ਅਰਨ ਹੋਊਗੀ, ਤੁਹਾਡਾ ਅਧਿਕਾਰ ਨਹੀਂ ਹੈਗਾ, ਮੈਡੀਕਲ ਸਰਟੀਫਿਕੇਟ ਕੌਣ ਦਊਗਾ, ਕੀ ਉਹਨੇ ਗ੍ਰਾਂਟ ਰეკਮੈਂਡ ਕਰਨਾ ਮੈਡੀਕਲ ਅਫਸਰ ਨੇ, ਸਰਟੀਫਿਕੇਟ ਕਿਸ ਫਾਰਮ 'ਚ ਹੋਊਗਾ। ਠੀਕ ਹੈ, ਫਿਰ ਸਰਟੀਫਿਕੇਟ ਦੀ ਵੇਵ ਦੀ ਸ਼ਰਤ ਦੇਖ ਲਈ ਸੀ ਵੀ 3 ਦਿਨਾਂ ਦੀ ਜੇ ਹੈਗੀ ਹੈ ਫਿਰ ਤੁਸੀਂ ਸ਼ਰਤ ਹੈ ਵੇਵ ਵੀ ਕਰ ਸਕਦੇ ਹੋ ਸਰਟੀਫਿਕੇਟ ਵਾਲੀ। ਫਿਰ ਅਸੀਂ ਦੇਖ ਲਿਆ ਸੀ ਕਿ ਜੇ ਕੋਈ ਅਨਫਿਟ ਹੋ ਜਾਂਦਾ 8.18 ਦੇ ਵਿੱਚ, ਅਨਫਿਟ ਹੋ ਜਾਂਦਾ, ਛੁੱਟੀ ਦੇਣੀ ਹੈ ਕਿ ਨਹੀਂ ਦੇਣੀ, ਕੀ ਕੇਸ ਦੇਖੇ ਸੀ ਹੈ ਨਾ। ਫਿਰ 8.21 ਦੇ ਵਿੱਚ ਲੀਵ ਇਨਕੈਸ਼ਮੈਂਟ ਦੇਖ ਲਈ ਸੀ ਅਸੀਂ 300 ਦਿਨਾਂ ਦੀ, ਫਾਰਮੂਲਾ ਦੇਖ ਲਿਆ ਸੀ। 8.22 ਦੇ ਵਿੱਚ LTC ਦੇ ਕੇਸ ਦੇ ਵਿੱਚ ਲੀਵ ਇਨਕੈਸ਼ਮੈਂਟ ਦੇਖ ਲਈ ਸੀ। ਠੀਕ ਹੈ, ਉਹ ਤੋਂ ਬਾਅਦ 8.26-27 ਦੇ ਵਿੱਚ ਅਸੀਂ ਪ੍ਰੀਫਿਕਸ ਸਫਿਕਸ ਦੀ ਗੱਲ ਕਰਦੇ ਹੋਏ 8.41 ਦੇ ਵਿੱਚ ਅਸੀਂ ਇੰਪਲੋਇਮੈਂਟ ਦੀ ਗੱਲ ਕੀਤੀ ਸੀ ਡਿਊਰਿੰਗ ਲੀਵ। ਠੀਕ ਹੈ, ਫਿਰ ਅਸੀਂ 8.42 ਦੇ ਵਿੱਚ ਛੁੱਟੀ ਤੋਂ ਵਾਪਸ ਬੁਲਾ ਲਿਆ ਸੀ। ਫਿਰ ਅਸੀਂ 8.43 ਦੇ ਵਿੱਚ ਅਸੀਂ ਕਿਹਾ ਸੀ ਕਿ ਤੁਸੀਂ ਛੁੱਟੀ ਖਤਮ ਹੋਣ ਤੋਂ ਪਹਿਲਾਂ ਨਹੀਂ ਹਾਜ਼ਰ ਹੋ ਸਕਦੇ। ਠੀਕ ਹੈ, 8.45 ਦੇ ਵਿੱਚ ਅਸੀਂ ਹਾਜ਼ਰੀ ਰਿਪੋਰਟ ਦੇਣੀ ਸੀ ਛੁੱਟੀ ਕੱਟਣ ਉਪਰੰਤ। 8.47 ਦੇ ਵਿੱਚ ਅਸੀਂ ਓਵਰਸੇਲ ਜੇ ਕਰ ਰਹੇ ਹਾਂ ਉੱਥੇ ਡਿਸਪਲਿਨਰੀ ਐਕਸ਼ਨ ਸਾਡੇ ਅਗੇਂਸਟ ਆਉਣਾ ਸੀ ਜੇ ਵਿਲਫੁਲ ਐਬਸੈਂਸ ਸੀ। ਠੀਕ ਹੈ, ਤੇ ਬਸ ਆ ਛੋਟੇ ਮੋਟੇ 8.59-60 ਦੇ ਵਿੱਚ ਰੂਲ ਪੜ੍ਹੇ ਸੀ। ਉਹ ਤੋਂ ਬਾਅਦ ਸਾਡੇ ਰਿਵਾਈਜ਼ ਲੀਵ ਰੂਲ ਸਟਾਰਟ ਹੋ ਗਏ ਸੀ, ਜਿਹਦੇ ਵਿੱਚ EL HPL ਜਾਂ ਕਮਿਊਟਡ ਲੀਵ ਜਾਂ ਲੀਵ ਨਾਟ ਡਿਊ ਜਾਂ ਐਕਸਟਰਾordinary ਲੀਵ ਬਾਰੇ ਅਸੀਂ ਪੜ੍ਹਿਆ ਸੀ ਸਾਰਾ। ਫਿਰ ਅਸੀਂ ਇਹ ਰੈਗੂਲਰ ਲੀਵਸ ਸੀ ਸਾਡੀਆਂ ਜਿਹੜੀਆਂ 5 ਹੈਗੀਆਂ ਸੀ। ਇਹ ਤੋਂ ਇਲਾਵਾ ਵੀ ਸਾਡੀਆਂ ਲੀਵਸ ਹੈਗੀਆਂ ਕੁਛ ਸਪੈਸ਼ਲ ਸਰਕਮਸਟਾਂਸਿਸ ਵਾਲੀਆਂ, ਜਿਵੇਂ ਸਪੈਸ਼ਲ ਡਿਸੇਬਿਲਿਟੀ ਲੀਵ ਹੋ ਗਈ, ਮੈਟਰਨਿਟੀ ਲੀਵ ਹੋ ਗਈ, ਅਬੋਰਸ਼ਨ ਲੀਵ ਹੋ ਗਈ, ਜਾਂ ਮਿਸਕੈਰੇਜ ਲੀਵ ਹੋ ਗਈ, ਜਾਂ ਸਟੱਡੀ ਲੀਵ ਹੈ, ਅਡਾਪਸ਼ਨ ਲੀਵ ਹੈ, ਪੈਟਰਨਿਟੀ ਲੀਵ ਹੈ, ਚਾਈਲਡ ਕੇਅਰ ਲੀਵ ਹੈ, ਇਹ ਸਾਰੀਆਂ ਅਸੀਂ ਪੜ੍ਹ ਲਈਆਂ ਸੀ। ਫਿਰ ਅਸੀਂ ਪ੍ਰੋਬੇਸ਼ਨਰ ਜਾਂ ਅਪ੍ਰੈਂਟਿਸ ਨੂੰ ਮਿਲਣ ਵਾਲੀਆਂ ਛੁੱਟੀਆਂ ਦੇਖ ਲਈਆਂ ਸੀ। ਇਹ ਤੋਂ ਬਾਅਦ ਅਸੀਂ ਉਹਨਾਂ ਕਰਮਚਾਰੀਆਂ ਤੇ ਆ ਗਏ ਸੀ ਜਿਹੜੇ ਗੌਰਮੈਂਟ EMPLOYEES ਨਾਟ ਇਨ ਪਰਮਾਨੈਂਟ EMPLOYE, ਉਹਨਾਂ ਸਾਰਿਆਂ 'ਚ ਆ ਗਏ ਸੀ। ਠੀਕ ਹੈ, ਤੇ ਉਹਦੇ ਵਿੱਚ ਅਸੀਂ ਦੇਖਿਆ ਸੀ ਵੀ ਉਹਨਾਂ ਨੂੰ EUL ਮੈਟ ਲੀਵ ਵਗੈਰਾ ਜਾਂ ਹੋਰ ਛੁੱਟੀਆਂ ਜਿਹੜੀਆਂ ਐਡਮਿਸਿਬਲ ਹੈਗੀਆਂ ਉਹ ਦੇਣੀਆਂ ਹੈ ਨਾ, ਲਗਭਗ ਸੇਮ ਹੀ ਸੀ। ਤੇ ਉਹਦੇ ਵਿੱਚ ਇੱਕ ਜਿਹੜੀ ਐਕਸਟਰਾ ਛੁੱਟੀ ਐਡ ਹੋਈ ਸੀ ਉਹ ਟਰਮੀਨਲ ਲੀਵ ਜਿਹੜੀ ਐਡ ਹੋਈ ਸੀ। ਠੀਕ ਹੈ, ਜਦੋਂ ਅਸੀਂ ਕੱਢ ਰਹੇ ਹਾਂ ਤਾਂ ਉੱਥੇ EL ਜਿੰਨੀ ਪੈਂਡਿੰਗ ਪਈ ਉਹਦੀ ਛੁੱਟੀ ਦੇ ਦਾਂਗੇ, ਤਾਂ ਉੱਥੇ ਚੈਪਟਰ ਕੰਪਲੀਟ ਕਰਤਾ ਸੀ। ਫਿਰ 9ਵਾਂ ਚੈਪਟਰ ਅਸੀਂ ਕਰ ਲਿਆ ਜੁਆਇਨਿੰਗ ਟਾਈਮ ਵਾਲਾ। ਇਹਦੇ ਵਿੱਚ ਅਸੀਂ ਗੱਲ ਕੀਤੀ ਜੁਆਇਨਿੰਗ ਟਾਈਮ ਦੇਣਾ ਹੈ ਟਰਾਂਸਫਰ ਕੇਸ 'ਚ, ਜਾਂ ਛੁੱਟੀ ਕੱਟਣ ਉਪਰੰਤ ਵਾਪਸ ਆ ਰਹੇ ਹੋ, ਜਾਂ ਰਿਮੋਟ ਲੋਕੈਲਿਟੀ ਦੇ ਕੇਸ 'ਚ ਛੁੱਟੀ ਜਾਂ ਟਰਾਂਸਫਰ ਦੋਨਾਂ 'ਤੇ ਅਸੀਂ ਦੇਖਿਆ ਸੀ ਵੀ ਜਿਹੜਾ ਜੁਆਇਨਿੰਗ ਟਾਈਮ ਦੇਣਾ ਹੈ। ਠੀਕ ਹੈ, ਫਿਰ ਕਿੱਥੇ ਜੁਆਇਨਿੰਗ ਟਾਈਮ ਮਿਲਣਾ ਹੈ ਕਿੱਥੇ ਨਹੀਂ ਮਿਲਣਾ ਉਹ ਗੱਲ ਕਰ ਲਈ ਸੀ। ਫਿਰ ਅਸੀਂ ਮੋਡ ਆਫ ਜਰਨੀ ਦੇ ਹਿਸਾਬ ਨਾਲ ਕਿੰਨਾ ਜੁਆਇਨਿੰਗ ਟਾਈਮ ਦੇਣਾ ਹੈ ਉਹ ਦੇਖ ਲਿਆ ਵੀ 6 ਦਿਨ ਪ੍ਰੋਪੇਟਰੀ ਦੇਣੇ ਆ, ਬਾਕੀ ਤੁਸੀਂ ਜਿਵੇਂ ਸਫ਼ਰ ਕੀਤਾ ਜੋ ਮੋਡ ਰਿਹਾ ਸਫ਼ਰ ਦਾ ਉਹਦੇ ਹਿਸਾਬ ਨਾਲ ਦੇਖਿਆ। ਫਿਰ ਅਸੀਂ ਦੇਖੇ ਸਰਕਟਸ ਰੂਟ ਨਹੀਂ ਲੈਣਾ ਹੈਗਾ, ਸੰਡੇ ਇਨਵੋਲਵ ਨਹੀਂ ਕਰਨਾ ਹੈਗਾ। ਠੀਕ ਹੈ, ਤੇ ਪੁਰਾਣੇ ਸਟੇਸ਼ਨ ਤੋਂ ਤਾਂ ਹੀ ਜੁਆਇਨਿੰਗ ਟਾਈਮ ਦੇਣਾ ਹੈ ਜੇਕਰ ਅਗਲਾ ਵਾਕਈ ਪੁਰਾਣੇ ਸਟੇਸ਼ਨ 'ਤੇ ਗਿਆ, ਮਤਲਬ ਹੈ ਨਾ, ਛੁੱਟੀ ਵਾਲਾ ਦੇਖ ਲਿਆ ਸੀ ਜਾਂ ਦੌਰੇ ਵਾਲਾ ਦੇਖਿਆ ਸੀ, ਦੌਰੇ 'ਤੇ ਗਿਆ ਛੁੱਟੀ 'ਤੇ ਗਿਆ ਹੋਇਆ ਬਦਲੀ ਹੋ ਜਾਂਦੀ ਹੈ ਉਸ ਕੇਸ ਦੇ ਵਿੱਚ। ਜੇ ਵਾਕਈ ਓਲਡ ਸਟੇਸ਼ਨ 'ਤੇ ਗਿਆ ਫਿਰ ਅਸੀਂ ਉਹ ਦੇਖ ਲਿਆ ਸੀ ਜੁਆਇਨਿੰਗ ਟਾਈਮ ਫੇਰ ਹੀ ਦੇਣਾ। ਫਿਰ 9.15 ਦੇ ਵਿੱਚ ਅਸੀਂ ਜੁਆਇਨਿੰਗ ਟਾਈਮ ਦੀ ਪੇ ਦੇ ਦਿੱਤੀ ਸੀ ਹੈ ਨਾ, ਵੀ ਕਿੰਨੀ ਦੇਣੀ ਹੈ। ਟਰਾਂਸਫਰ ਦੇ ਕੇਸ 'ਚ ਜਿਹੜੀ ਘੱਟ ਹੋਊਗੀ ਪੇ ਉਹ ਦੇਣੀ ਹੈ। ਠੀਕ ਹੈ, ਛੁੱਟੀ ਵਾਲੇ ਕੇਸ 'ਚ ਲੀਵ ਸੈਲਰੀ ਵਾਲੀ ਪੇ ਦੇਣੀ ਹੈ। ਫਿਰ ਅਸੀਂ ਓਵਰ ਸਟੇ ਵਾਲਾ ਦੇਖ ਲਿਆ ਸੀ ਹੈ ਨਾ, ਕਿ ਵਿਲਫੁਲ ਐਬਸੈਂਸ ਹੈ ਤਾਂ ਤੁਹਾਡੀ ਮਤਲਬ ਡਿਸਪਲਿਨਰੀ ਐਕਸ਼ਨ ਆ ਸਕਦਾ ਹੈ। ਤੇ 9.19 'ਚ ਦੇਖ ਲਿਆ ਸੀ ਐਕਸਟੈਂਡ ਕਰ ਸਕਦੀ ਅਥਾਰਟੀ, ਸਰਕਮਸਟੈਂਸਸ ਦੇਖ ਲਏ ਸੀ ਕਿ ਕਿੱਥੇ ਕਿੱਥੇ ਐਕਸਟੈਂਡ ਹੋ ਸਕਦਾ ਜੁਆਇਨਿੰਗ ਟਾਈਮ। 9.20 ਦੇ ਵਿੱਚ ਅਸੀਂ ਜਿਹੜਾ ਕਰਮਚਾਰੀ ਗੌਰਮੈਂਟ ਇੰਪਲੋਇਮੈਂਟ ਦੇ ਵਿੱਚ ਨਹੀਂ ਸੀ ਉਹਨੂੰ ਅਸੀਂ ਜੁਆਇਨਿੰਗ ਟਾਈਮ ਦੇਣਾ ਲੈ ਰਹੇ ਹਾਂ ਸਰਕਾਰ ਦੇ ਵਿੱਚ ਕੁਝ ਸਮੇਂ ਲਈ ਜੁਆਇਨਿੰਗ ਟਾਈਮ ਦੇ ਰਹੇ ਹਾਂ।
ਉੱਥੇ ਪੇ ਕਿਹੜੀ ਦੇਣੀ ਹੈ, ਠੀਕ ਹੈ, ਜੋ ਵੀ ਲੈਸ ਹੋਈ ਪ੍ਰਾਈਵੇਟ EMPLOYMENT ਵਾਲੀ ਜਾਂ ਬੋਰਡ ਕਾਰਪੋਰੇਸ਼ਨ EMPLOYMENT ਵਾਲੀ ਜਾਂ ਸਰਕਾਰ ਵਾਲੀ ਜਾਂ ਫਿਰ ਲੀਵ ਸੈਲਰੀ ਜੋ ਵੀ ਲੈ ਰਿਹਾ, ਜੋ ਵੀ ਉਹਨਾਂ 'ਚੋਂ ਘੱਟ ਹੋਈ ਉਹ ਅਸੀਂ ਪੇ ਉਹਨੂੰ ਦੇ ਦੇਣੀ ਸੀ ਜੁਆਇਨਿੰਗ ਟਾਈਮ ਦੀ। ਠੀਕ ਹੈ, ਇਹ ਸਾਰਾ ਕੁਝ ਅਸੀਂ ਕਰ ਚੁੱਕੇ ਹਾਂ। ਹੁਣ ਅਸੀਂ 6ਵਾਂ ਚੈਪਟਰ ਜਿਹੜਾ ਸਟਾਰਟ ਕਰਨਾ ਹੈ, ਟਾਈਟਲ ਹੈਗਾ ਡੈਪੂਟੇਸ਼ਨ ਆਊਟ ਆਫ ਇੰਡੀਆ। ਹਾਂਜੀ, ਇਹ ਕਰੋ ਜੀ ਰੀਡ ਫਿਰ। 6.1. The deputation of a government employee out of India shall be sanctioned by the administrative department concerned for the initial period of deputation, which may be extended up to 5 years, and in a rare case of special nature, if the exigency so require in public interest, such period may be extended beyond 5 years by the administrative department concerned with the prior concurrence of Department of Personnel and Administrative Reforms in accordance with the terms and conditions laid down in the annexure to this chapter. ਹਾਂਜੀ, 6.1 ਦੇ ਵਿੱਚ ਕੀ ਕਹਿੰਦੇ ਆ ਕਿ ਕਿਸੇ ਵੀ ਗਵਰਨਮੈਂਟ EMPLOYEE ਦੀ ਡੈਪੂਟੇਸ਼ਨ ਹੋ ਸਕਦੀ ਹੈ ਆਊਟ ਆਫ ਇੰਡੀਆ ਦੇ ਵਿੱਚ ਕਿਸੇ ਵੀ ਸਮੇਂ ਵਾਸਤੇ ਹੋ ਸਕਦੀ ਹੈ ਜੀ। ਉਹ ਸਮਾਂ ਜਿਹੜਾ ਹੈਗਾ ਉਹ ਐਕਸਟੈਂਡੇਬਲ ਹੈ, 5 ਸਾਲ ਤੱਕ ਤੁਸੀਂ ਐਕਸਟੈਂਡ ਕਰ ਸਕਦੇ ਹੋ। ਸੈਂਕਸ਼ਨ ਕਿਹਨੇ ਕਰਨੀ ਹੈ? ਡੈਪੂਟੇਸ਼ਨ ਐਡਮਿਨਿਸਟ੍ਰੇਟਿਵ ਡਿਪਾਰਟਮੈਂਟ ਨੇ। 5 ਸਾਲ ਦਾ ਸਮਾਂ ਨਾਰਮਲ ਕੇਸ 'ਚ ਦੱਸਤਾ। ਰੇਅਰ ਕੇਸ ਹੋਣਗੇ ਸਪੈਸ਼ਲ ਨੇਚਰ ਦੇ, ਉੱਥੇ 5 ਸਾਲ ਤੋਂ ਵੀ ਵੱਧ ਦਾ ਸਮਾਂ ਤੁਹਾਡਾ ਐਕਸਟੈਂਡ ਕੀਤਾ ਜਾ ਸਕਦਾ ਹੈ। ਪਰ ਉੱਥੇ ਜਦੋਂ ਐਕਸਟੈਂਡ ਕਰਨਾ ਹੈ ਤਾਂ ਇਕੱਲੇ AD ਨੇ ਨਹੀਂ ਫੈਸਲਾ ਲੈਣਾ, ਪਰਸੋਨਲ ਦਾ ਜਿਹੜਾ ਕਨਕਰੈਂਸ ਲੈਣੀ ਜ਼ਰੂਰੀ ਹੈ, ਡਿਪਾਰਟਮੈਂਟ ਆਫ ਪਰਸੋਨਲ ਦੀ ਪਹਿਲਾਂ। ਹਾਂਜੀ, 6.2। 6.2. First, when a government employee is, with proper sanction, temporarily deputed for duty out of India, either in connection with the post held by him in India or in connection with any special duty on which he may temporarily be placed, he may be allowed by the competent authority to draw during the period of deputation the same pay which he would have drawn had he remained on duty in India, provided that a government employee who is placed on deputation while already on leave out of India on earned leave may be required by the competent authority to continue to be on leave, in which case he shall be given during that period, in addition to his leave salary, an honorarium of 1/6 of the pay which he would have drawn had he remained on duty in India. The cost of passage from and to India shall be borne by him. ਹਾਂਜੀ, ਇਹਦੇ ਵਿੱਚ ਕੀ ਕਹਿੰਦੇ ਆ ਕਿ ਜਦੋਂ ਗਵਰਨਮੈਂਟ EMPLOYEE ਦੀ ਕਿਸੇ ਦੀ ਡੈਪੂਟੇਸ਼ਨ ਆਊਟ ਆਫ ਇੰਡੀਆ ਸੈਂਕਸ਼ਨ ਕਰਦੇ ਹੋ ਤਾਂ ਉੱਥੇ ਜੇਕਰ ਉਹ ਇੰਡੀਆ ਵਾਲੀ ਪੋਸਟ ਤੇ ਜਿਹੜੀ ਹੋਲਡ ਕਰ ਰਹੇ ਸੀ ਉਹੀ ਡਿਊਟੀ ਉੱਥੇ ਕਰ ਰਿਹਾ, ਜਾਂ ਕੋਈ ਸਪੈਸ਼ਲ ਡਿਊਟੀ ਲਗਾ ਦਿੱਤੀ ਜਾਂਦੀ ਹੈ ਟੈਂਪਰੇਰੀ ਤੌਰ ਤੇ, ਉੱਥੇ ਕੰਪੀਟੈਂਟ ਅਥਾਰਟੀ ਉਹਨੂੰ ਉਹੀ ਤਨਖਾਹ ਦੇ ਸਕਦੀ ਹੈ। ਜੇਕਰ ਉਹ ਇੰਡੀਆ 'ਚ ਹੁੰਦਾ ਜਿੰਨੀ ਤਨਖਾਹ ਲੈਂਦਾ, ਉਨੀ ਤਨਖਾਹ ਦੇ ਬਰਾਬਰ ਉਹਨੂੰ ਉੱਥੇ ਬਾਹਰ ਵੀ ਉਨੀ ਤਨਖਾਹ ਦੇ ਸਕਦੀ ਹੈ। ਠੀਕ ਹੈ। ਦੂਜੀ ਗੱਲ, ਕਈ ਵਾਰ ਕੀ ਹੁੰਦਾ, ਕਰਮਚਾਰੀ ਆਊਟ ਆਫ ਇੰਡੀਆ ਛੁੱਟੀ ਤੇ ਗਿਆ ਹੁੰਦਾ, EL ਤੇ ਗਿਆ ਹੁੰਦਾ, ਹੋ ਸਕਦਾ ਹੈ ਵੀ ਉਹਨੂੰ ਉੱਥੇ ਹੀ ਉਹਦੇ ਡੈਪੂਟੇਸ਼ਨ ਦੇ ਆਰਡਰ ਕਰ ਦੇਣ ਕਿ ਕੋਈ ਗੱਲ ਨਹੀਂ, ਤੂੰ ਉੱਥੇ ਹੀ ਰਹਿ, ਛੁੱਟੀ ਤੇ ਰਹਿ, ਤੇਰੀ ਡੈਪੂਟੇਸ਼ਨ ਉੱਥੇ ਲਾਈ ਜਾਂਦੀ ਹੈ, ਵੀ ਜੇ ਕੰਮ ਹੋਇਆ ਤੈਨੂੰ ਦੱਸਾਂਗੇ, ਤੂੰ ਛੁੱਟੀ ਤੇ ਰਹਿ। ਉਸ ਕੇਸ ਦੇ ਵਿੱਚ ਜਿਹੜੀ ਉਹ ਲੀਵ ਸੈਲਰੀ ਲੈ ਰਿਹਾ ਉਹ ਤਾਂ ਲਊਗਾ ਹੀ ਲਊਗਾ, ਪਲੱਸ ਉਹਨੂੰ 1/6 ਆਫ ਪੇ ਹੈ ਜਿਹੜੀ ਲੀਵ ਸੈਲਰੀ ਆਨਰੇਰੀਅਮ ਹੈ ਹੋਰ ਮਿਲ ਜੂਗਾ। ਹਾਂਜੀ, ਅੱਗੇ ਦੇਖੋ ਨੋਟ। Note: the portion of the pay which a government employee may be permitted to draw in foreign currency while on deputation abroad will be determined in accordance with the orders issued by the competent authority in this regard from time to time. ਹਾਂਜੀ, ਕਈ ਵਾਰ ਗਵਰਨਮੈਂਟ EMPLOYEE ਨੂੰ ਫੋਰਨ ਕਰੰਸੀ ਦੇ ਵਿੱਚ ਵੀ ਪੇ ਡਰਾ ਕਰਨ ਦੇ ਆਰਡਰ ਹੋ ਸਕਦੇ ਆ। ਕਹਿੰਦੇ ਉਹ ਕੰਪੀਟੈਂਟ ਅਥਾਰਟੀ ਆਰਡਰ ਕਰ ਸਕਦੀ ਹੈ, ਜੋ ਵੀ ਮਤਲਬ ਉਹਨੂੰ ਠੀਕ ਲੱਗਦਾ, ਟਾਈਮ ਟੂ ਟਾਈਮ ਜੋ ਬਦਲਦੇ ਰਹਿੰਦੇ ਰੂਲ ਜਿਹੜੇ ਹੈਗੇ ਉਹਦੇ ਮੁਤਾਬਕ। ਸੈਕਿੰਡ, A government employee on deputation in a foreign country may also be granted compensatory allowance of such amount as the competent authority think fit. ਹੁਣ ਡੈਪੂਟੇਸ਼ਨ ਤੇ ਭੇਜਦਾ ਫੋਰਨ ਕੰਟਰੀ ਦੇ ਵਿੱਚ, ਉੱਥੇ ਕਹਿੰਦੇ ਕੋਈ ਖਰਚਾ ਵਗੈਰਾ ਹੋ ਰਿਹਾ ਉੱਥੇ, ਉਹਨੂੰ ਕੰਪਨਸੇਟ ਕਰਨ ਲਈ
ਪਰਸਨਲ ਜਿਹੜਾ ਖਰਚਾ ਹੁੰਦਾ ਪਰਸਨਲ ਐਕਸਪੈਂਡੀਚਰ ਉਹਨੂੰ ਕੰਪਨਸੇਟ ਕਰਨ ਵਾਸਤੇ ਕੰਪਨਸੇਟਰੀ ਅਲਾਊਂਸ ਜਿਹੜੀ ਕੰਪੀਟੈਂਟ ਅਥਾਰਟੀ ਜੋ ਠੀਕ ਲੱਗਦਾ ਉਹ ਦੇ ਸਕਦੀ ਹੈ। ਥਰਡ, The foreign exchange equivalent of the pay, honorarium, and compensatory allowance admissible under Subrule 1 or Subrule 2 shall be calculated at such rate of exchange as the Union Government may by order prescribe. ਹਾਂਜੀ ਐਕਸਚੇਂਜ ਰੇਟ ਕੀ ਹੋਊਗਾ, ਫੋਰਨ 'ਚ ਡਿਊਟੀ ਲੱਗੀ ਹੋਈ ਹੈ ਉੱਥੇ ਐਕਸਚੇਂਜ ਰੇਟ ਰਹੂਗਾ ਉਹ ਯੂਨੀਅਨ ਗਵਰਨਮੈਂਟ ਡਿਸਾਈਡ ਕਰੂਗੀ ਬਾਈ ਆਰਡਰ ਵੀ ਅੱਜ ਆਹ ਰੇਟ ਆ ਅੱਜ ਆਹ ਰੇਟ ਹੈ ਹਨਾ। ਉਹ ਤੋਂ ਬਾਅਦ ਜੀ ਨੋਟ 3 ਤੇ ਆ ਜਾਓ। Note 3. The period of deputation runs from date on which the government employee makes over charge of his office in India to the date on which he resumes it, or if the government employee is on leave out of India at the time he is placed on deputation, the period of deputation is the time actually occupied by the duty. ਹਾਂਜੀ ਪੀਰੀਅਡ ਆਫ ਡੈਪੂਟੇਸ਼ਨ ਕੀ ਰਹੂਗਾ, ਜਦੋਂ ਕਹਿੰਦੇ ਇੰਡੀਆ ਦੇ ਵਿੱਚ ਚਾਰਜ ਤੁਸੀਂ ਹੈਂਡਓਵਰ ਕਰਤਾ ਉਹ ਤੋਂ ਤੁਹਾਡਾ ਡੈਪੂਟੇਸ਼ਨ ਹੈ ਸਟਾਰਟ ਹੋ ਜਾਊਗਾ। ਜਦੋਂ ਤੁਸੀਂ ਵਾਪਸ ਇੰਡੀਆ ਆ ਕੇ ਚਾਰਜ ਲੈ ਲਿਆ ਉਦੋਂ ਤੱਕ ਤੁਹਾਡਾ ਜਿਹੜੀ ਉਦੋਂ ਡੈਪੂਟੇਸ਼ਨ ਖਤਮ ਹੋ ਜਾਊਗੀ। ਜੇਕਰ ਆਊਟ ਆਫ ਇੰਡੀਆ ਲੀਵ ਤੇ ਹੋ ਤਾਂ ਜਦੋਂ ਤੁਹਾਨੂੰ ਡੈਪੂਟੇਸ਼ਨ ਤੇ ਪਲੇਸ ਕੀਤਾ ਗਿਆ ਹੈ ਨਾ ਉੱਥੇ ਤੁਸੀਂ ਡਿਊਟੀ ਕੀਤੀ ਹੈ ਤੁਸੀਂ ਛੁੱਟੀ ਤੇ ਹੋ ਤੁਹਾਨੂੰ ਡੈਪੂਟੇਸ਼ਨ ਤੇ ਪਲੇਸ ਕਰਤਾ ਜਿੰਨਾ ਟਾਈਮ ਤੁਸੀਂ ਉੱਥੇ ਡਿਊਟੀ ਕੀਤੀ ਹੈ ਉਹਨਾਂ ਟਾਈਮ ਤੁਹਾਡਾ ਡੈਪੂਟੇਸ਼ਨ ਪੀਰੀਅਡ ਰਹੂਗਾ। ਹਾਂਜੀ ਨੋਟ 4 Note 4. The term pay in the expression pay, which he would have drawn had he remained on duty in India, occurring in this rule, should be interpreted literally with reference to the definition in Rule 2.44, and the pay which a government employee would have drawn if he were on duty in India should be determined for the purpose of this rule with reference to what the competent authorities in India state the government employee's pay would have been if he were on duty in India. It will therefore be necessary for AG to intimate to the High Commissioner in each case, after consultation with government, the pay which a government employee would have drawn if on duty in India. ਹਾਂਜੀ ਜਿਹੜੀ ਇੱਥੇ ਪੇ ਦੀ ਗੱਲ ਕਰ ਰਹੇ ਹੈ ਆਪਾਂ 6.2 ਚ ਪੇ ਦੀ ਗੱਲ ਕਰਕੇ ਆਏ ਆ ਜਿਹਨੂੰ ਓਵਰਸੀਜ਼ ਪੇ ਵੀ ਕਹਿ ਦਿੰਦੇ ਆ। ਇਹ ਪੇ ਜਿਹੜੀ ਹੈਗੀ ਹੈ ਲਿਟਰਲ ਮੀਨਿੰਗ ਲੈਣਾ ਲਿਟਰਲ ਯਾਨੀ 2.44 ਦੇ ਵਿੱਚ ਜੋ ਡੈਫੀਨੇਸ਼ਨ ਦਿੱਤੀ ਹੈ ਉਹ ਲੈਣੀ ਹੈ ਯਾਨੀ ਅਲਾਊਂਸਸ ਵਿੱਚ ਨਹੀਂ ਲੈਣੀ। ਠੀਕ ਹੈ ਕੰਪੀਟੈਂਟ ਅਥਾਰਟੀ ਦੱਸ ਦੂਗੀ ਕਿ ਜੇਕਰ ਇਹ ਕਰਮਚਾਰੀ ਇੱਧਰ ਕੰਮ ਕਰਦਾ ਹੁੰਦਾ ਆ ਤਾਂ ਇਹਦੀ ਕਿੰਨੀ ਪੇ ਬਣਦੀ ਸੀ ਏਜੀ ਨੂੰ ਦੱਸ ਦੂ ਕੰਪੀਟੈਂਟ ਅਥਾਰਟੀ ਏਜੀ ਨੂੰ ਦੱਸ ਦੂਗੀ। ਏਜੀ ਕੀ ਕਰੂਗਾ ਹਾਈ ਕਮਿਸ਼ਨਰ ਨੂੰ ਦੱਸ ਦੂਗਾ। ਹਾਈ ਕਮਿਸ਼ਨਰ ਜਿੱਥੇ ਕਰਮਚਾਰੀ ਤੈਨਾਤ ਹੈ ਉਹਦੇ ਕੰਟਰੀ ਦੇ ਹਾਈ ਕਮਿਸ਼ਨਰ ਨੂੰ ਦੱਸ ਦੂਗਾ। ਦਿੱਲੀ ਆਫਿਸ ਹੁੰਦੇ ਨਾ ਇਹਨਾਂ ਦੇ ਇਹ ਹਾਈ ਕਮਿਸ਼ਨਰ ਗਾਹਾਂ ਫਾਰਵਰਡ ਕਰ ਦੂਗਾ ਵੀ ਇੰਨੀ ਪੇ ਦੀ ਬਣਦੀ ਇੰਨੀ ਦੇ ਦਿਓ ਤੁਸੀਂ। ਠੀਕ ਹੈ ਜੀ ਅਲਾਊਂਸ ਆਪਾਂ ਦੇਖ ਹੀ ਲਏ ਵੀ ਕੰਪਲਸੇਟਰੀ ਅਲਾਊਂਸ ਕੋਈ ਵੀ ਲਾ ਸਕਦਾ ਜੋ ਕੰਪੀਟੈਂਟ ਅਥਾਰਟੀ ਨੂੰ ਲੱਗਦਾ। ਹਾਂਜੀ ਹੁਣ 6.3 ਦੇਖ ਲਓ ਲਾਸਟ। Six point three. When a government employee is with proper sanction deputed for duty out of India to hold a regular constituted permanent or quasi-permanent post other than the post borne on the cadre of the service to which he belongs, his pay shall be regulated by orders of the competent authority. ਹਾਂਜੀ ਹੁਣ ਕੀ ਕਹਿੰਦੇ ਆ ਕਿ ਕਈ ਵਾਰ ਨਾ ਜੇ ਕਰਮਚਾਰੀ ਐਕਸ ਪੋਸਟ ਤੇ ਕੰਮ ਕਰ ਰਿਹਾ ਉਹਨੂੰ ਵਾਈ ਪੋਸਟ ਤੇ ਲਗਾ ਦਿੱਤਾ ਜਾਂਦਾ ਪੋਸਟ ਚੇਂਜ ਹੋ ਜਾਂਦੀ ਉੱਥੇ ਬਾਹਰ ਜਾ ਕੇ ਕੋਈ ਪਰਮਾਨੈਂਟ ਜਾਂ ਕੁਆਸੀ ਪਰਮਾਨੈਂਟ ਪੋਸਟ ਹੁੰਦੀ ਹੈ ਉਹਦੇ ਤੇ ਲਗਾ ਦਿੱਤਾ ਜਾਂਦਾ ਬਾਹਰ ਪੋਸਟ ਬਦਲ ਜਾਂਦੀ ਹੈ। ਉੱਥੇ ਪੇ ਕਿਹੜੀ ਦੇਵਾਂਗੇ ਉੱਥੇ ਕਹਿੰਦੇ ਕੰਪੀਟੈਂਟ ਅਥਾਰਟੀ ਬਾਈ ਆਰਡਰ ਡਿਸਾਈਡ ਕਰੂਗੀ ਪੇ ਕੀ ਦੇਣੀ ਹੈ। ਦੇਖੋ ਜੇ ਤਾਂ ਐਕਸ ਪੋਸਟ ਇੱਧਰ ਸੀ ਤੇ ਇੱਧਰ ਵੀ ਐਕਸ ਤੇ ਕੰਮ ਕਰਦਾ ਫਿਰ ਤਾਂ ਸਾਡਾ 6 ਕਿੰਨਾ 6.2 ਆ ਜਿਹੜਾ ਲਾਗੂ ਹੋ ਜਾਂਦਾ ਜਿਹੜਾ ਆਪਾਂ ਪੜ੍ਹ ਕੇ ਆਏ ਵੀ ਸੇਮ ਪੇ ਦੇ ਦਿਓ। ਹੁਣ ਪੋਸਟ ਹੀ ਬਦਲ ਗਈ ਸਾਨੂੰ ਕੀ ਪਤਾ ਵੀ ਇੱਧਰ ਮਤਲਬ ਜੇ ਪੋਸਟ ਇੱਧਰ ਹੋਰ ਹੈ ਮੰਨ ਲਓ ਪੋਸਟ ਹੀ ਹੋਰ ਹੈ ਇੱਧਰ ਹੈ ਨਹੀਂ ਆਪਣੇ ਫਿਰ ਕਿਵੇਂ ਕਰਾਂਗੇ ਫਿਰ ਕੰਪੀਟੈਂਟ ਅਥਾਰਟੀ ਡਿਸਾਈਡ ਕਰੂਗੀ।
ठीक है, 6वां चैप्टर सी छोटा जिहा। 10वें ते आ जाओ हुण जी। दसवां चैप्टर जी। हाँ जी 10th। दसवां चैप्टर application foreign service। हाँ जी ये पढ़ो जी 10.1। Foreign service and deputation in India. 10.1 Meaning of foreign service. As per definition given in Rule 2.21, foreign service means service in which a government employee receives his pay with the sanction of government from any source other than the revenues of union or state government or a UT. हाँ जी ਫੋਰਨ ਸਰਵਿਸ ਦੀ ਡੈਫੀਨੇਸ਼ਨ ਆਪਾਂ 2.21 ਦੇ ਵਿੱਚ ਵੀ ਪੜ੍ਹ ਕੇ ਆਏ ਹਾਂ। ਕੀ ਕਹਿੰਦੇ ਆ, ਜਦੋਂ ਸਰਕਾਰ ਦਾ ਜਿਹੜਾ ਕਰਮਚਾਰੀ ਹੋਊਗਾ ਉਹਨੂੰ ਜਿਹੜੀ ਪੇ ਖਜ਼ਾਨੇ ਤੋਂ ਇਲਾਵਾ ਕਿਸੇ ਹੋਰ ਸੋਰਸ ਚੋਂ ਮਿਲਦੀ ਹੈ, ਕਿਸੇ ਹੋਰ ਸੋਰਸ ਚੋਂ ਜਦੋਂ ਪੇ ਮਿਲਣ ਲੱਗ ਜੇ ਖਜ਼ਾਨੇ ਤੋਂ ਇਲਾਵਾ, ਸਰਕਾਰ ਦਾ ਜਿਹੜਾ ਖਜ਼ਾਨਾ ਰੈਵਨਿਊਜ਼ ਹੈ ਉਹ ਤੋਂ ਇਲਾਵਾ ਕੋਈ ਹੋਰ ਸੋਰਸ ਚੋਂ ਪੇ ਮਿਲੇ, ਤਾਂ ਉਹ ਸਰਵਿਸ ਨੂੰ ਅਸੀਂ ਫੋਰਨ ਸਰਵਿਸ ਕਹਿ ਦਿੰਦੇ ਹੁੰਦੇ ਹਾਂ। ਠੀਕ ਹੈ, ਹਾਂਜੀ ਅੱਗੇ ਦੇਖੋ 10.2 General conditions for foreign service. 10.2a A competent authority may sanction the transfer of a government employee to foreign service in or out of India, provided no government employee may be transferred to foreign service in or out of India against his will, provided further that a government employee other than an employee working in the Punjab Vidhan Sabha Secretariat may, in public interest, be transferred without his consent to foreign service under a company, a corporation, or a body, whether incorporated or not, which is wholly or substantially owned or controlled by the state government, or under a municipal corporation or local body within the state of Punjab, or under the Bhakra Byas Management Board or the Byas Construction Board. ਹਾਂਜੀ ਹੁਣ ਕੀ ਕਹਿੰਦੇ ਆ, ਪਹਿਲੀ ਗੱਲ ਤਾਂ ਕੰਪੀਟੈਂਟ ਅਥਾਰਟੀ ਫੋਰਨ ਸਰਵਿਸ ਤੁਹਾਡੀ ਸੈਂਕਸ਼ਨ ਕਰ ਸਕਦੀ ਹੈ। ਦੂਜੀ ਗੱਲ, ਅਗੇਂਸਟ ਵਿਲ ਹੈ ਜਿਹੜੀ ਫੋਰਨ ਸਰਵਿਸ ਸੈਂਕਸ਼ਨ ਨਹੀਂ ਹੋਊਗੀ, ਪਰ ਲੋਕ ਸੇਵਾ ਹਿੱਤ ਦੇ ਵਿੱਚ, ਲੋਕ ਹਿੱਤ ਦੇ ਵਿੱਚ ਫੋਰਨ ਸਰਵਿਸ ਹੈ ਜਿਹੜੀ ਕਿਸੇ ਬੋਰਡ ਕਾਰਪੋਰੇਸ਼ਨ ਕੰਪਨੀ ਦੇ ਵਿੱਚ ਤੁਹਾਡੀ ਸੈਂਕਸ਼ਨ ਕੀਤੀ ਜਾ ਸਕਦੀ ਹੈ, ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ BBMB ਜਾਂ ਬੈਸ ਕੰਸਟਰਕਸ਼ਨ ਬੋਰਡ ਦੇ ਵਿੱਚ। ਠੀਕ ਹੈ, ਸਾਰੇ ਕਰਮਚਾਰੀ ਦੀ ਐਕਸੈਪਟ ਪੰਜਾਬ ਵਿਧਾਨ ਸਭਾ ਦਾ ਸੈਕਟਰੀਏਟ ਦੇ ਕਰਮਚਾਰੀ। ਠੀਕ ਹੈ, ਇਹਨਾਂ ਤੋਂ ਇਲਾਵਾ ਸਾਰੇ ਕਰਮਚਾਰੀਆਂ ਦੀ ਅਗੇਂਸਟ ਵਿਲ ਵੀ ਹੋ ਸਕਦੀ ਹੈ ਜੇਕਰ ਲੋਕ ਹਿੱਤ ਚ ਹੈ। ਹਾਂ ਹਾਂਜੀ ਆ ਪੜ੍ਹ ਲਿਆ ਇਹ ਪ੍ਰੋਵਾਈਡ ਫਰਦਰ? ਨਹੀਂ ਸਰ। ਹਾਂ ਪੜ੍ਹ ਲਓ। Provided further that no government employee shall be transferred to a post carrying pay which is less than, or a pay scale the maximum of which is less than the basic pay he would have drawn but for his transfer to foreign service. Provided ਇਹਦੇ ਵਿੱਚ ਕੀ ਕਹਿੰਦੇ ਆ, ਜਦੋਂ ਗਵਰਨਮੈਂਟ EMPLOYEE ਦੀ ਫੋਰਨ ਸਰਵਿਸ ਚ ਟ੍ਰਾਂਸਫਰ ਕਰਨੀ ਹੈ, ਠੀਕ ਹੈ, ਤਾਂ ਕਿਸੇ ਐਸੀ ਪੋਸਟ ਤੇ ਨਹੀਂ ਹੋਣੀ ਚਾਹੀਦੀ ਜਿਹਦਾ ਜਿਹੜਾ ਮੈਕਸਿਮਮ ਹੈ ਇਹਦੀ ਬੇਸਿਕ ਪੇ ਤੋਂ ਘੱਟ ਹੋਵੇ। ਠੀਕ ਹੈ, ਸਪੋਜ਼ ਕਰਮਚਾਰੀ ਦੀ ਬੇਸਿਕ ਪੇ ਜਿਹੜੀ ਉਹ 36,000 ਹੈ ਤੇ ਪੋਸਟ ਦਾ ਮੈਕਸਿਮਮ ਹੈਗਾ 33,000, ਉੱਥੇ ਉਹ ਨਹੀਂ ਹੋ ਸਕਦੀ, ਫੋਰਨ ਸਰਵਿਸ ਤੇ ਨਹੀਂ ਸੈਂਕਸ਼ਨ ਨਹੀਂ ਹੋ ਸਕਦੀ, ट्रांसफर नहीं हो सकती। ठीक है, ਦੁਬਾਰਾ ਦੱਸੋ ਸਰ। ਗਵਰਨਮੈਂਟ EMPLOYEE ਦੀ ਜਿਹੜੀ ਬੇਸਿਕ ਪੇ ਹੈ ਉਹ ਜਿਸ ਪੋਸਟ ਤੇ ਉਹਦੀ ਟ੍ਰਾਂਸਫਰ ਕੀਤੀ ਜਾ ਰਹੀ ਹੈ ਉਹਦੇ ਮੈਕਸਿਮਮ ਤੋਂ ਨੀਚੇ ਹੋਊਗੀ ਹਮੇਸ਼ਾ। ਮੈਕਸਿਮਮ ਹੈ ਜਿਹੜਾ ਉਹ ਘੱਟ ਨਹੀਂ ਹੋ ਸਕਦਾ ਬੇਸਿਕ ਪੇ ਤੋਂ। ਠੀਕ ਹੈ ਜੀ। ਅੱਗੇ ਜੀ ਪ੍ਰੋਵਾਈਡਰ ਕੋਈ ਐਗਜ਼ਾਮਪਲ ਦੇ ਕੇ ਸਮਝਾ ਦਿਓ ਮਾੜਾ ਜਿਹਾ। ਦੱਸ ਆ ਦੇਖੀ ਤਾਂ ਹੈਗੀ ਆਪਾਂ ਐਗਜ਼ਾਮਪਲ।
ਕੋਈ ਗਵਰਨਮੈਂਟ EMPLOYE ਹੈ, ਉਹਦੀ ਬੇਸਿਕ ਪੇ 36,000 ਹੈ, ਠੀਕ ਹੈ, ਤੇ ਕੋਈ ਐਸੀ ਪੋਸਟ ਤੇ ਭੇਜ ਰਿਹਾ ਜਿਹਦਾ ਮੈਕਸਿਮਮ 33,000 ਹੈ, ਤਾਂ ਨਹੀਂ ਭੇਜ ਸਕਦੇ। ਹਾਂਜੀ, ਪ੍ਰੋਵਾਈਡ ਫਰਦਰ Provided further that no government employee shall be transferred to foreign service unless the foreign employer undertakes to afford him, as far as may be, privileges not inferior to those which he would have enjoyed under the Punjab Services Medical Attendance Rules 1940, as amended from time to time, if he had been employed in the service of Government of Punjab. ਜਦੋਂ ਗਵਰਨਮੈਂਟ EMPLOYE ਨੂੰ ਫੋਰਨ ਸਰਵਿਸ 'ਚ ਭੇਜਣਾ ਹੈ, ਤਾਂ ਫੋਰਨ EMPLOYER ਜਿਹੜਾ ਹੋਊਗਾ ਉਹਦੇ ਤੋਂ ਅੰਡਰਟੇਕਿੰਗ ਲੈਣੀ ਹੈ ਵੀ ਜਿਹੜੇ ਅਸੀਂ ਕਰਮਚਾਰੀ ਨੂੰ ਮੈਡੀਕਲ ਦੇ ਪ੍ਰਿਵਿਲੇजेस ਦਿੱਤੇ ਹੋਏ ਹੈ ਵੀ ਘੱਟੋ ਘੱਟ ਉਹਨੇ ਤਾਂ ਦੇਣੇ ਹੀ ਦੇਣੇ ਹੈ, ਠੀਕ ਹੈ ਬਈ ਜੇ ਅਫੋਰਡੇਬਿਲਟੀ ਹੈਗੀ ਹੈ ਤੇਰੀ ਫਿਰ ਹੀ ਅਸੀਂ ਸੈਂਕਸ਼ਨ ਕਰਾਂਗੇ ਟ੍ਰਾਂਸਫਰ, ਅਦਰਵਾਈਜ਼ ਨਹੀਂ ਕਰਦੇ ਹੈਗੇ। ਹਾਂਜੀ, ਡਬਲ ਏ। Double A. A government employee other than an employee working in Punjab Vidhan Sabha Secretariat may, in public interest, be deputed without his consent to a post under the administration of UT Chandigarh, provided that no government employee shall be deputed under this clause to a post carrying pay which is less than, or a pay scale the maximum of which is less than the basic pay he would have drawn but for his deputation. ਹਾਂਜੀ, ਇੱਥੇ ਕੀ ਕਹਿੰਦੇ ਆ ਕਿ UT ਚੰਡੀਗੜ੍ਹ ਦੇ ਵਿੱਚ ਵੀ ਤੁਹਾਨੂੰ ਭੇਜਿਆ ਜਾ ਸਕਦਾ ਡੈਪੂਟੇਸ਼ਨ ਤੇ ਵਿਦਆਊਟ ਕੰਸੈਂਟ, ਠੀਕ ਹੈ, ਲੋਕ ਹਿੱਤ ਦੇ ਵਿੱਚ UT ਚੰਡੀਗੜ੍ਹ ਦੇ ਵਿੱਚ ਵੀ ਵਿਦਆਊਟ ਕੰਸੈਂਟ ਤੁਹਾਨੂੰ ਭੇਜਿਆ ਜਾ ਸਕਦਾ, ਤੇ ਕਿਸੇ ਐਸੀ ਪੋਸਟ ਤੇ ਨਹੀਂ ਭੇਜਿਆ ਜਾਊਗਾ ਜਿੱਥੇ ਤੁਹਾਡੀ ਪੇ ਘੱਟ ਜੀ, ਜਾਂ ਫਿਰ ਜਿਹੜਾ ਉਹ ਪੋਸਟ ਦਾ ਮੈਕਸਿਮਮ ਹੋਊਗਾ ਉਹ ਤੁਹਾਡੀ ਪੇ ਤੋਂ ਥੱਲੇ ਹੋਵੇ, ਕਿਸੇ ਐਸੀ ਪੋਸਟ ਤੇ ਨਹੀਂ ਭੇਜੀ ਜਾਊਗੀ। ਮੰਨ ਲਓ ਮੈਕਸਿਮਮ ਥੱਲੇ ਹੋਗਾ, ਤੁਹਾਡੀ ਪੇ ਘੱਟ ਗਈ, ਤੁਸੀਂ 36,000 ਲੈ ਰਹੇ ਹੋ, ਕਿਸੇ ਪੋਸਟ ਦਾ ਮੈਕਸਿਮਮ 33,000 ਹੈ, ਤਾਂ ਤੁਹਾਡੀ 33,000 ਦੇ ਫਿਕਸ ਕਰਨਗੇ, ਠੀਕ ਹੈ ਵੀ ਉਹ ਐਵੇਂ ਨਹੀਂ ਕਰ ਸਕਦੇ। ਸਰ ਡੈਫੀਨੇਸ਼ਨ ਤੋਂ ਨਹੀਂ ਬਾਹਰ ਹੋਗਾ ਸਰ, ਯੂਟੀ ਫੰਡ ਚੋਂ ਪੈਸੇ ਮਿਲੂਗੇ। ਹਾਂਜੀ, ਇਹਦਾ ਫੋਰਨ ਸਰਵਿਸ ਦੀ ਡੈਫੀਨੇਸ਼ਨ ਚੋਂ ਬਾਹਰ ਹੋ ਗਿਆ ਸਰ, ਨਹੀਂ, ਇਹ ਕੇਸ ਤੋਂ ਫੋਰਨ ਸਰਵਿਸ ਡੈਪੂਟੇਸ਼ਨ ਤੋਂ ਬਾਹਰ ਹੋ ਗਿਆ ਮਤਲਬ ਫੋਰਨ ਸਰਵਿਸ ਦੀ ਡੈਫੀਨੇਸ਼ਨ ਤੋਂ ਬਾਹਰ ਹੋ ਗਿਆ ਸਰ, ਕਿਉਂਕਿ ਯੂਟੀ ਫੰਡ ਚੋਂ ਪੈਸੇ ਮਿਲਣਗੇ, ਉੱਪਰ ਲਿਖਿਆ ਕਿ ਫੋਰਨ ਸਰਵਿਸ ਤਾਂ ਹੈ ਜੀ ਯੂਟੀ ਫੰਡ ਚੋਂ ਪੈਸੇ ਨਾ ਮਿਲੇ, ਯੂਟੀ ਔਰ ਸਟੇਟ ਫੰਡ ਚੋਂ। ਇਹ ਡੈਪੂਟੇਸ਼ਨ ਹੈ ਜੀ, ਡੈਪੂਟੇਸ਼ਨ ਉਹ ਫੋਰਨ ਸਰਵਿਸ ਹੈ। ਅੱਗੇ ਕਰਾਂਗੇ, ਅੱਗੇ ਆ ਰਿਹਾ, ਠੀਕ ਹੈ ਜੀ, ਵੇਟ ਕਰੋ। ਹਾਂਜੀ ਹਾਂਜੀ ਹਾਂਜੀ, ਆ the ਪੜੋ ਜੀ। the government which will be entitled to recover pension contribution on behalf of a government employee lent to foreign service should be regarded as the government competent to sanction the transfer. ਪੈਨਸ਼ਨ ਕੰਟਰੀਬਿਊਸ਼ਨ, ਜਿਹੜੀ ਸਰਕਾਰ ਕਰਮਚਾਰੀ ਦਾ ਪੈਨਸ਼ਨ ਕੰਟਰੀਬਿਊਸ਼ਨ ਰਿਕਵਰ ਕਰ ਰਹੀ ਹੈ, ਉਹੀ ਸਰਕਾਰ ਹੈ ਜਿਹੜੀ ਉਹ ਕਰਮਚਾਰੀ ਦੀ ਟ੍ਰਾਂਸਫਰ ਸੈਂਕਸ਼ਨ ਕਰ ਸਕਦੀ ਹੈ, ਠੀਕ ਹੈ ਜੀ, ਉਹੀ ਸਰਕਾਰ ਹੈ ਕਰਮਚਾਰੀ ਦੀ ਟ੍ਰਾਂਸਫਰ ਸੈਂਕਸ਼ਨ ਕਰੂਗੀ। ਹਾਂਜੀ, ਹੁਣ ਇਹ ਪੈਨਸ਼ਨ ਕੰਟਰੀਬਿਊਸ਼ਨ ਕੀ ਹੁੰਦਾ, ਇਹ ਆਪਾਂ ਮੈਨੂੰ ਲੱਗਦਾ ਡਿਸਕਸ ਕਰ ਚੁੱਕੇ ਹਾਂ ਜਾਂ ਨਹੀਂ ਕੀਤਾ ਸੀ ਡਿਸਕਸ? ਕੀਤਾ ਸਰ, ਥੋੜਾ ਜਿਹਾ ਕੀਤਾ। ਹਾਂ, ਥੋੜਾ ਜਿਹਾ ਕੀਤਾ ਨਾ ਆਪਾਂ, ਕੋਈ ਨਹੀਂ, ਇਹ 'ਚ ਪੂਰਾ ਹੋ ਜਾਊਗਾ। ਪੈਨਸ਼ਨ ਤੇ ਲੀਵ ਸੈਲਰੀ ਕੰਟਰੀਬਿਊਸ਼ਨ ਮਤਲਬ ਤੁਹਾਨੂੰ ਆਈਡੀਆ ਹੋਣਾ ਚਾਹੀਦਾ ਵੀ ਕੀ ਚੀਜ਼ ਹੈ ਇਹ। ਹਾਂਜੀ, 10.3 10.3 A transfer to foreign service is permissible if the following conditions are fulfilled. A. The duties to be performed after the transfer are such as should, for public reason, be rendered by the government employee. B. The government employee transferred holds at the time of his transfer to foreign service a post paid from government revenues or hold a lien on a permanent post. Transfer of a temporary government employee to foreign service who fulfills this condition of lien is also permissible. C. A government employee transferred to foreign service shall remain in the cadre or cadres in which he was included in the substantive or officiating capacity,
immediately before his transfer. ਹਾਂਜੀ, ਪਹਿਲਾ ਤਾਂ ਹੈਗਾ ਸਰ ਕੰਡੀਸ਼ਨ ਦੱਸੀਆਂ। ਪਹਿਲੀ ਗੱਲ ਤਾਂ ਡਿਊਟੀ ਉਹ ਲੈ ਸਕਦੇ ਹੋ ਜਿਹੜੀ ਕਿ ਇੱਕ ਸਰਕਾਰੀ ਕਰਮਚਾਰੀ ਦੀ ਡਿਊਟੀ ਬਣਦੀ ਹੈ। ਦੂਜਾ, ਕਿਸੇ ਪੋਸਟ ਤੇ ਲੀਨ ਹੋਣਾ ਚਾਹੀਦਾ ਕਰਮਚਾਰੀ ਦਾ। ਜੇ ਉਹਦੀ ਫੋਰਨ ਸਰਵਿਸ ਹੋ ਤੇ ਜਾ ਰਿਹਾ ਹੈ, ਉਹਦਾ ਕਿਸੇ ਪਰਮਾਨੈਂਟ ਪੋਸਟ ਤੇ ਜਾਂ ਤਾਂ ਕੰਮ ਕਰਦਾ ਹੋਵੇ ਜਾਂ ਉਹਦਾ ਲੀਨ ਪਿਆ ਹੋਵੇ। ਠੀਕ ਹੈ ਜੀ। ਦੇਖੋ, ਹੋ ਸਕਦਾ ਹੈ ਕੋਈ ਡਿਪਾਰਟਮੈਂਟ 1 'ਚ ਕੰਮ ਕਰ ਰਿਹਾ ਹੈ, ਇੱਥੋਂ ਬੋਰਡ ਕਾਰਪੋਰੇਸ਼ਨ 1 'ਚ ਟਰਾਂਸਫਰ ਹੋ ਗਿਆ, ਇੱਥੋਂ ਬੋਰਡ ਕਾਰਪੋਰੇਸ਼ਨ 2 'ਚ ਟਰਾਂਸਫਰ ਕਰਤਾ ਉਹਨੂੰ। ਠੀਕ ਹੈ, ਇੱਥੋਂ ਇੱਧਰ ਚਲਾ ਗਿਆ, ਪਰ ਉਹਦਾ ਲੀਨ ਤਾਂ ਪਿਆ ਨਾ ਇੱਥੇ। ਪਹਿਲਾ ਕੇਸ ਤਾਂ ਹੋ ਗਿਆ ਕਿ ਇੱਥੇ ਪੋਸਟ ਹੋਲਡ ਕਰ ਰਿਹਾ ਸੀ, ਇੱਧਰ ਆ ਗਿਆ। ਦੂਜਾ ਕੇਸ ਹੋ ਗਿਆ ਕਿ ਇੱਧਰੋਂ ਇੱਧਰ ਭੇਜਤਾ ਉਹਨੂੰ, ਪਰ ਲੀਨ ਪਿਆ ਇਹਦਾ। ਸਮਝ ਗਏ? ਜਦੋਂ ਬੋਰਡ ਕਾਰਪੋਰੇਸ਼ਨ 1 'ਚੋਂ ਬੋਰਡ ਕਾਰਪੋਰੇਸ਼ਨ 2 ਦੇ ਵਿੱਚ ਫੋਰਨ ਸਰਵਿਸ 'ਚ ਭੇਜਣਗੇ, ਉੱਥੇ ਆ ਲੀਨ ਵਾਲੀ ਸ਼ਰਤ ਹੋ ਜੂਗੀ। ਜਦੋਂ ਡਿਪਾਰਟਮੈਂਟ 'ਚੋਂ ਬੋਰਡ ਕਾਰਪੋਰੇਸ਼ਨ 'ਚ ਭੇਜ ਰਹੇ ਆ, ਉੱਥੋਂ ਪੋਸਟ ਹੋਲਡ ਕਰ ਰਿਹਾ ਹੈ ਉਹ ਆਲਰੇਡੀ, ਗਵਰਨਮੈਂਟ ਰੈਵਨਿਊਜ਼ ਵਾਲੀ ਉਹ ਸ਼ਰਤ ਹੋ ਜੂਗੀ। ਠੀਕ ਹੈ, ਹੁਣ ਇੱਥੋਂ ਗਾਹਾਂ ਭੇਜਣਾ ਹੈ ਨਾ, ਬੋਰਡ ਕਾਰਪੋਰੇਸ਼ਨ 3 ਦੇ ਵਿੱਚ ਗਾਹਾਂ ਦੀ ਗਾਹਾਂ ਭੇਜ ਰਹੇ ਜਾਂ ਕੁਝ ਵੀ ਹੈ, ਕੋਈ ਸਿਨੇਰੀਓ ਇਹੋ ਜਿਹਾ ਹੈਗਾ, ਤਾਂ ਪਿੱਛੇ ਆਪਾਂ ਰੂਲ ਪੜ੍ਹ ਕੇ ਆਏ ਨਾ ਵੀ ਕੌਣ ਸੈਂਕਸ਼ਨ ਕਰ ਸਕਦਾ। ਇੱਥੇ ਮੰਨ ਲਓ ਇਹ ਕਹਿ ਦੇਣ ਵੀ ਅਸੀਂ ਸੈਂਕਸ਼ਨ ਕਰਾਂਗੇ ਜੀ, ਇਹਦੇ ਵੀ ਜਾਣਾ ਕਿ ਨਹੀਂ ਜਾਣਾ ਅਸੀਂ ਦੇਖਾਂਗੇ, ਤਾਂ ਕਹਿੰਦੇ ਤੁਹਾਡੇ ਕੋਲ ਤਾਂ ਅਧਿਕਾਰ ਹੀ ਹੈ ਨਹੀਂ। ਆਹ ਡਿਪਾਰਟਮੈਂਟ 1 ਹੈ, ਇਹਦੇ ਕੋਲ ਅਧਿਕਾਰ ਹੈ। ਠੀਕ ਹੈ ਬਈ, ਜਿਹਨੂੰ ਇਹ ਪੈਨਸ਼ਨ ਕੰਟਰੀਬਿਊਸ਼ਨ ਆਪਾਂ ਜਮ੍ਹਾਂ ਕਰਾ ਰਹੇ ਹਾਂ, ਲੀਵ ਸੈਲਰੀ ਕੰਟਰੀਬਿਊਸ਼ਨ ਜਮ੍ਹਾਂ ਕਰਾ ਰਹੇ ਹਾਂ, ਉਸੇ ਕੋਲ ਹੀ ਟ੍ਰਾਂਸਫਰ ਦਾ ਅਧਿਕਾਰ ਹੈ, ਡਿਪਾਰਟਮੈਂਟ 1 ਕੋਲ ਹੀ, ਕੰਪੀਟੈਂਟ ਅਥਾਰਟੀ ਕੋਲ। ਠੀਕ ਹੈ, ਤੀਜੀ ਗੱਲ ਮਤਲਬ ਸਰ ਉਹਦਾ ਜਿਹੜਾ ਪੇਰੈਂਟਸ ਡਿਪਾਰਟਮੈਂਟ ਉਹਨਾਂ ਦਾ। ਹਾਂਜੀ ਠੀਕ ਹੈ ਹਾਂਜੀ ਸਰ। ਹਾਂ, ਸੀ ਕਾਡਰ ਨਹੀਂ ਬਦਲੂਗਾ, ਕੈਡਰ ਸੇਮ ਰਹੂਗਾ। ਠੀਕ ਹੈ, ਜਿਸ ਕਾਡਰ ਦੇ ਵਿੱਚ ਉਹ ਸਬਸਟੈਂਟਿਵ ਜਾਂ ਅਫੀਸ਼ੀਏਟਿੰਗ ਕੈਪੈਸਿਟੀ 'ਚ ਕੰਮ ਕਰ ਰਿਹਾ ਸੀ ਟ੍ਰਾਂਸਫਰ ਤੋਂ ਪਹਿਲਾਂ, ਉਹੀ ਕੈਡਰ ਜਿਹੜਾ ਉਹ ਫੋਰਨ ਸਰਵਿਸ 'ਚ ਰਹੂਗਾ। ਹਾਂਜੀ, ਅੱਗੇ ਦੇਖ ਲਓ 10.4 ਪੇ ਐਂਡ ਜੁਆਇਨਿੰਗ ਟਾਈਮ। Pay and joining time. 10.4a. A government in foreign service shall draw pay from the foreign employer from the date on which he relinquishes charge of his post in government service. The amount of his pay, the amount of joining time admissible to him, and his pay during such joining time will be fixed by authorities sanctioning the transfer in consultation with the foreign employer. ਹਾਂਜੀ, 10.4 ਦੇ ਵਿੱਚ ਕੀ ਕਹਿੰਦੇ ਆ, ਕੋਈ ਗਵਰਨਮੈਂਟ EMPLOYEE ਫੋਰਨ ਸਰਵਿਸ 'ਚ ਚਲਾ ਗਿਆ, ਚਾਰਜ ਛੱਡ ਰਿਹਾ ਉਹ ਸਰਕਾਰ ਦੇ ਵਿੱਚ, ਚਾਰਜ ਰੈਲਿੰਗੁਇਸ਼ ਕਰ ਰਿਹਾ। ਠੀਕ ਹੈ, ਤਾਂ ਜਿਸ ਦਿਨ ਉਹਨੇ ਚਾਰਜ ਛੱਡਤਾ ਉਸ ਦਿਨ ਤੋਂ ਫੋਰਨ EMPLOYER ਦਾ ਮੀਟਰ ਚੱਲ ਪਿਆ, ਉਧਰ ਪੇ ਡਰਾ ਹੋਣੀ ਸਟਾਰਟ ਹੋ ਜੂਗੀ, ਐਕਰੂ ਹੋਣੀ ਸਟਾਰਟ ਹੋ ਜੂਗੀ ਉਧਰ। ਹੁਣ ਜੁਆਇਨਿੰਗ ਟਾਈਮ ਕਿੰਨਾ ਦੇਣਾ ਉਹਨੂੰ ਜਦੋਂ ਉਧਰ ਜਾ ਰਿਹਾ ਹੈ, ਪੇ ਕਿੰਨੀ ਦੇਣੀ ਹੈ, ਜਾਂ ਜੁਆਇਨਿੰਗ ਟਾਈਮ ਪੇ ਕਿੰਨੀ ਦੇਣੀ ਹੈ। ਇਹ ਕਹਿੰਦੇ ਜਿਹੜੀ ਸੈਂਕਸ਼ਨਿੰਗ ਅਥਾਰਟੀ ਹੋਊਗੀ, ਟ੍ਰਾਂਸਫਰ ਸੈਂਕਸ਼ਨਿੰਗ ਅਥਾਰਟੀ ਫੋਰਨ EMPLOYER ਨਾਲ ਕੰਸਲਟ ਕਰੂਗੀ ਵੀ ਕਿੰਨੇ ਦੀ ਹੈ, ਉਹਦੇ ਮੁਤਾਬਿਕ ਸਾਰਾ ਕੁਝ ਸੈੱਟ ਹੋਊਗਾ। ਹਾਂਜੀ, ਬੀ। B. The competent authority may by general order impose such restrictions in regard to admissibility of pay to an employee transferred to foreign service as it may deem fit. Annexure A contains the restrictions regulating the amount of remuneration to be paid to government employees on foreign service in India. ਹਾਂਜੀ, ਕੰਪੀਟੈਂਟ ਅਥਾਰਟੀ ਰਿਸਟ੍ਰਿਕਸ਼ਨ ਵਗੈਰਾ ਲਾ ਸਕਦੀ ਹੁੰਦੀ ਹੈ EMPLOYEE ਤੇ, ਜਿਹੜਾ ਫੋਰਨ ਸਰਵਿਸ ਤੇ ਗਿਆ ਉਹਦੀ ਪੇ ਤੇ ਕਈ ਵਾਰ ਰਿਸਟ੍ਰਿਕਸ਼ਨ ਵੀ ਲਾ ਸਕਦੀ ਹੁੰਦੀ ਹੈ ਕੰਪੀਟੈਂਟ ਅਥਾਰਟੀ। ਕਾਹਤੋਂ ਲਾਉਣੀ ਹੈ ਉਹ ਅੱਗੇ ਦੇਖਦੇ ਹਾਂ, ਅੱਗੇ ਆਊਗਾ। ਹਾਂਜੀ, 10.5 A government employee transferred to foreign service, if appointed to officiate a post in government service before his term of foreign service expires or before he reverts to his parent service in normal course, shall draw pay calculated on the pay of the post in which he holds a lien and that of the post in which he officiates. In other words, his foreign service will be taken into account in fixing his pay on appointment as above. ਹਾਂਜੀ, ਕੋਈ ਗਵਰਨਮੈਂਟ EMPLOYEE ਸੀ, ਪਰਮਾਨੈਂਟ ਪੋਸਟ ਤੇ ਕੰਮ ਕਰ ਰਿਹਾ ਸੀ,
ਫੋਰਨ ਸਰਵਿਸ ਚ ਭੇਜਤਾ 2 ਸਾਲ ਲਈ, ਅਜ਼ਿਊਮ ਕਰ ਲਓ। 2 ਸਾਲ ਖਤਮ ਹੋਣ ਤੋਂ ਪਹਿਲਾਂ ਇਹਨੂੰ ਕਿਸੇ ਹੋਰ ਪੋਸਟ ਤੇ ਆਫੀਸ਼ੀਏਟ ਕਰਨ ਲਾਤਾ, ਤਾਂ ਇੱਥੇ ਪੇ ਕੀ ਸੈੱਟ ਹੋਊਗੀ? ਕਹਿੰਦੇ ਜੀ ਤੇ ਲੀਗਨ ਹੈ ਉਹ ਪੇ ਲੈ ਲਓਗੇ, ਜਿੰਨਾ ਟਾਈਮ ਸਪੈਂਡ ਕਰ ਲਿਆ ਉਹ ਇੰਕਰੀਮੈਂਟ ਲੈ ਲਓਗੇ, ਤੇ ਆਫੀਸ਼ੀਏਟਿੰਗ ਪੇ ਦੇ ਵਿੱਚ ਲੈਵਲ 'ਚ ਸੈੱਟ ਕਰ ਦੋਗੇ। ਠੀਕ ਹੈ, ਸਮਝ ਲੱਗੀ ਗੱਲ? ਸਰ ਰਿਪੀਟ ਕਰੋ ਜੀ ਦੁਬਾਰਾ ਜੀ। ਪਰਮਾਨੈਂਟ ਪੋਸਟ ਤੇ ਉਹਦੀ ਕੋਈ ਪੇ ਹੋਊਗੀ, ਹਾਂਜੀ ਸਰ। ਫੋਰਨ ਸਰਵਿਸ 'ਚ ਕੁਝ ਟਾਈਮ ਲਾਇਆ ਆ ਉਹ, ਓਕੇ ਸਰ। ਜਿੰਨਾ ਟਾਈਮ ਲਾਇਆ ਆ ਉਹਦੇ ਅਨੁਸਾਰ ਉਹਨੂੰ ਇੰਕਰੀਮੈਂਟ ਵਗੈਰਾ ਦੇ ਦੋਗੇ ਪੁਰਾਣੀ ਪੇ ਪੋਸਟ ਤੇ। ਉਹਦੇ ਠੀਕ ਹੈ ਸਰ। ਜਿੰਨਾ ਬਣ ਗਿਆ ਉਹਨੂੰ ਆਫੀਸ਼ੀਏਟਿੰਗ ਪੇ ਵਾਲੀ ਪੋਸਟ ਤੇ ਉਹਦੇ ਸਕੇਲ ਦੇ ਵਿੱਚ ਸੈੱਟ ਕਰ ਦੋਗੇ। ਠੀਕ ਹੈ ਜੀ, ਓਕੇ। ਹਾਂਜੀ, ਅੱਗੇ ਦੇਖੋ ਪੈਨਸ਼ਨ ਐਂਡ ਲੀਵ ਸੈਲਰੀ 10.6। Pension and leave salary 10.6A. A government employee transferred to foreign service may not, without the sanction of the competent authority, accept a pension or gratuity from his foreign employer in respect of such service. ਹਾਂਜੀ, ਕਹਿੰਦੇ ਗਵਰਨਮੈਂਟ EMPLOYEE ਜਿਹਨੂੰ ਫੋਰਨ ਸਰਵਿਸ 'ਚ ਭੇਜਿਆ ਗਿਆ ਹੈ, ਉਹਨੇ ਜੇਕਰ ਪੈਨਸ਼ਨ ਜਾਂ ਗ੍ਰੈਚੁਟੀ ਫੋਰਨ EMPLOYER ਤੋਂ ਐਕਸੈਪਟ ਕਰਨੀ ਹੈ ਤਾਂ ਕੰਪੀਟੈਂਟ ਅਥਾਰਟੀ ਦੀ ਸੈਂਕਸ਼ਨ ਲੈਣੀ ਪਊਗੀ। ਹਾਂਜੀ, ਬੀ। When any government employee whose services are lent on foreign service conditions retires from government service without at the same time retiring from the service of his foreign employer, the AG shall communicate to the foreign employer through the usual authorities a statement showing the date of retirement and the amount of pension drawn from the government, so as to give the foreign employer the opportunity, if he be so inclined, of revising the existing terms of employment. ਹਾਂਜੀ, ਹੁਣ ਗਵਰਨਮੈਂਟ EMPLOYEE ਫੋਰਨ EMPLOYER 'ਚ ਫੋਰਨ ਸਰਵਿਸ 'ਚ ਗਿਆ ਹੋਇਆ ਹੈ, ਇੱਥੇ ਉਹਦੀ ਰਿਟਾਇਰਮੈਂਟ ਆ ਗਈ, ਮੰਨ ਲਓ ਫਰਜ਼ ਕਰੋ ਉਹਦੀ ਰਿਟਾਇਰਮੈਂਟ ਆ ਗਈ, ਇੱਥੇ ਹੋ ਸਕਦਾ 60 ਸਾਲ ਜਾਂ 62 ਸਾਲ ਤੇ ਰਿਟਾਇਰ ਕਰਦੇ ਹੋਣ, ਕੁਝ ਵੀ ਹੋ ਸਕਦਾ ਫੰਡਾ। ਤਾਂ ਕਹਿੰਦੇ ਜਦੋਂ ਰਿਟਾਇਰਮੈਂਟ ਹੋ ਗਈ ਤਾਂ ਫੋਰਨ ਸਰਵਿਸ ਵਾਲੇ EMPLOYER ਨੂੰ ਇਨਫੋਰਮ ਕਰਨਾ, ਕਿਹਨੇ ਕਰਨਾ? AG ਨੇ। ਠੀਕ ਹੈ, ਵੀ ਇਹ ਕਰਮਚਾਰੀ ਹੈ ਜਿਹੜਾ ਪੁਰਾਣੇ ਜਿੱਥੇ ਦਾ ਲੀਅਨ ਪਿਆ ਸੀ ਨਾ, ਜਿਹਦੇ ਅਨੁਸਾਰ ਤੁਸੀਂ ਪੇ ਫਿਕਸ ਕੀਤੀ ਹੋਈ ਹੈ, ਜਿਹੜੀ ਪੋਸਟ ਤੇ ਲੀਅਨ ਪਿਆ ਸੀ ਤੁਸੀਂ ਪੇ ਫਿਕਸ ਕੀਤੀ ਹੋਈ ਹੈ, ਉੱਥੋਂ ਦਾ ਰਿਟਾਇਰ ਹੋ ਗਿਆ ਇਹ, ਇਹਨੂੰ ਅਸੀਂ ਇੰਨੀ ਪੈਨਸ਼ਨ ਦੇ ਰਹੇ ਹਾਂ। ਠੀਕ ਹੈ ਬਈ, ਜੇ ਤੂੰ ਆਪਦੀ ਟਰਮਸ ਐਂਡ ਕੰਡੀਸ਼ਨਸ ਕੁਝ ਚੇਂਜ ਕਰਨੀ ਹੈ, ਵੀ ਮੰਨ ਲਓ ਪੇ ਵਗੈਰਾ ਰਿਵਾਈਜ਼ ਕਰਨੀ ਹੈ ਨਾ, ਵੀ ਕਈ ਵਾਰ ਕੀ ਹੁੰਦਾ ਕਿ ਪੇ ਉਨੀ ਘੱਟ ਦੇ ਦਿਓ ਤੁਸੀਂ, ਜਿਵੇਂ ਤੁਸੀਂ 50,000 ਪੇ ਦੇ ਰਹੇ ਸੀ ਤੇ ਹੁਣ ਉਹਦੀ 30,000 ਪੈਨਸ਼ਨ ਆਉਣ ਲੱਗੀ ਤਾਂ ਤੁਸੀਂ 20,000 ਕਰ ਦਿਓ, ਜੋ ਵੀ ਕਰਨਾ ਹੈ, ਵੀ ਜੇ ਕਰਨੀ ਹੈ ਤਾਂ ਕਰ ਲਓ, ਤੁਹਾਨੂੰ ਭੇਜਤਾ ਹੈ। ਠੀਕ ਹੈ, ਸੀ। The employee on foreign service out of India, if he so chooses, may accept gratuity from the foreign government, but the service rendered by him with that government shall not qualify for pension under the state government. The gratuity so accepted shall be credited into General Provident Fund or the Contributory Provident Fund account, as the case may be of the employee concerned. ਹਾਂਜੀ, ਹੁਣ ਕੀ ਕਹਿੰਦੇ ਆ, ਫੋਰਨ ਸਰਵਿਸ ਆਊਟ ਆਫ ਇੰਡੀਆ ਚਲਾ ਗਿਆ ਕਰਮਚਾਰੀ, ਉੱਥੇ ਉਹਨੂੰ ਗ੍ਰੈਚੁਟੀ ਮਿਲ ਗਈ, ਕਹਿੰਦੇ ਜੇ ਗ੍ਰੈਚੁਟੀ ਮਿਲਦੀ ਹੈ ਤੁਸੀਂ ਲੈ ਸਕਦੇ ਹੋ, ਮਰਜ਼ੀ ਹੈ ਤੁਹਾਡੀ, ਪਰ ਜੇ ਤੁਸੀਂ ਗ੍ਰੈਚੁਟੀ ਲੈ ਲਈ ਅਸੀਂ ਉਹ ਤੁਹਾਡਾ ਪੀਰੀਅਡ ਹੈ ਪੈਨਸ਼ਨ ਲਈ ਕਾਊਂਟ ਨਹੀਂ ਕਰਾਂਗੇ, ਪਹਿਲੀ ਗੱਲ। ਦੂਜੀ ਗੱਲ, ਜਿਹੜੀ ਗ੍ਰੈਚੁਟੀ ਆਊਗੀ ਉਹ ਤੁਸੀਂ GPF ਜਾਂ CPF ਜੋ ਵੀ ਕੇਸ ਹੈਗਾ ਉਹਦੇ ਵਿੱਚ ਜਮ੍ਹਾਂ ਕਰਾਉਣੀ ਪਊਗੀ। ਠੀਕ ਹੈ ਜੀ, 10.7। 10.7A. While a government employee is in foreign service, contribution toward the cost of his pension shall be paid to government revenues on his behalf. ਵੀ ਪੜ੍ਹ ਲਓ। B. If the foreign service is in India, contributions shall be paid on account of the cost of leave salary also. C. Contribution due under subrule A and B above shall be paid by the government employee himself unless the foreign employer consents to pay them.
they shall not be payable during leave taken while in foreign service. ਹਾਂਜੀ, ਜਦੋਂ ਫੋਰਨ ਸਰਵਿਸ 'ਚ ਹੈਗਾ ਕਰਮਚਾਰੀ ਤਾਂ ਉਹਨੂੰ ਆਪਦੀ ਪੈਨਸ਼ਨ ਰਿਗਾਰਡਿੰਗ ਕੁਝ ਕੰਟਰੀਬਿਊਸ਼ਨ ਹੈ ਜਿਹੜਾ ਸਰਕਾਰ ਨੂੰ ਪੇ ਕਰਨਾ ਪਊਗਾ, ਖਜ਼ਾਨੇ 'ਚ ਪੇ ਕਰਨਾ ਪਊਗਾ, ਜਿਹਨੂੰ ਅਸੀਂ ਪੈਨਸ਼ਨ ਕੰਟਰੀਬਿਊਸ਼ਨ ਕਹਿ ਦਿੰਦੇ। ਤੇ ਇਹਦੇ ਨਾਲ ਹੀ ਲੀਵ ਸੈਲਰੀ ਲਈ ਵੀ ਉਹਨੂੰ ਕੁਝ ਕੰਟਰੀਬਿਊਸ਼ਨ ਪੇ ਕਰਨਾ ਪਊਗਾ, ਜਿਹਨੂੰ ਅਸੀਂ ਲੀਵ ਸੈਲਰੀ ਕੰਟਰੀਬਿਊਸ਼ਨ ਕਹਿ ਦਿੰਦੇ। ਠੀਕ ਹੈ, ਜਿੰਨਾ ਚਿਰ ਸਰਕਾਰੀ ਕਰਮਚਾਰੀ ਫੋਰਨ ਸਰਵਿਸ ਦੇ ਵਿੱਚ ਹੈਗਾ ਉਹਨਾਂ ਚਿਰ ਇਹ ਜਿਹੜਾ ਪੈਨਸ਼ਨ ਕੰਟਰੀਬਿਊਸ਼ਨ ਤੇ ਲੀਵ ਸੈਲਰੀ ਕੰਟਰੀਬਿਊਸ਼ਨ ਹੈ ਪੇ ਹੋਊਗਾ। ਫੋਰਨ ਸਰਵਿਸ ਦੇ ਵਿੱਚ ਜੇ ਕਰਮਚਾਰੀ ਛੁੱਟੀ ਤੇ ਜਾਂਦਾ ਹੈ ਫਿਰ ਇਹ ਪੇ ਨਹੀਂ ਹੋਊਗਾ। ਦੂਜੀ ਗੱਲ, ਜਿਹੜਾ ਪੇ ਕਰਨਾ ਗਵਰਨਮੈਂਟ EMPLOYE ਨੇ ਖੁਦ ਪੇ ਕਰਨਾ, ਉਹਦੀ ਜ਼ਿੰਮੇਵਾਰੀ ਆ ਪੇ ਕਰਨ ਦੀ। ਪਰ ਜੇ ਫੋਰਨ EMPLOYER ਇਹ ਕਹਿ ਦਿੰਦਾ ਕਿ ਮੈਂ ਤਨਖਾਹ ਚੋਂ ਕੱਟ ਕੇ ਭੇਜ ਦਿਆ ਕਰੂੰਗਾ, ਫਿਰ ਉਵੇਂ ਅਰੇਂਜਮੈਂਟ ਹੋ ਸਕਦਾ ਹੈ। ਠੀਕ ਹੈ ਜੀ। ਹਾਂਜੀ, ਨੋਟ Note: the payment of matching contribution in respect of the government employees who are governed by the new defined contributory pension scheme shall be made by the foreign employer in accordance with the procedures specified in this behalf. ਮੈਚਿੰਗ ਕੰਟਰੀਬਿਊਸ਼ਨ ਜਿਹੜੀ ਆਪਾਂ NPS 'ਚ ਪਾਉਂਦੇ ਹੁੰਦੇ ਆ ਉਹਦੇ ਵਿੱਚ ਫੋਰਨ EMPLOYER ਨੇ ਪਾਣੀ ਹੈ ਉਹ ਮੈਚਿੰਗ ਕੰਟਰੀਬਿਊਸ਼ਨ। ਠੀਕ ਹੈ ਜੀ। ਦੁਬਾਰਾ ਦੱਸੋ। ਜਿਹੜਾ ਮੈਚਿੰਗ ਕੰਟਰੀਬਿਊਸ਼ਨ NPS ਦੇ ਵਿੱਚ ਕੀ ਹੁੰਦਾ ਹੈ ਕਿ 10% ਤਾਂ ਕਰਮਚਾਰੀ ਤਨਖਾਹ ਚੋਂ ਜਾਂਦੀ ਹੈ ਤੇ ਸਰਕਾਰ ਆ ਜਿਹੜਾ 10% ਪਾਉਂਦੀ ਹੈ, ਹਨਾ, ਜਿੰਨਾ ਵੀ ਪਾਉਂਦੀ ਹੈ 14% ਪਾਉਂਦੀ ਹੈ। 14% ਪਾਉਂਦੇ ਨੇ। ਹਾਂਜੀ ਹਾਂਜੀ 14% ਹੀ ਪਾਉਂਦੀ ਹੈ। ਹਾਂ, 10 ਦਿੰਦੇ ਆਪਾਂ 14 ਦਿੰਦੇ ਆ। ਜਿਹੜਾ ਮੈਚਿੰਗ ਕੰਟਰੀਬਿਊਸ਼ਨ ਹੈ ਜੇ ਸਰਕਾਰ 'ਚ ਹੈਗਾ ਫਿਰ ਤਾਂ ਸਰਕਾਰ ਦਊਗੀ। ਹੁਣ ਤਾਂ ਉਹ ਫੋਰਨ ਸਰਵਿਸ 'ਚ ਗਿਆ ਹੋਇਆ ਤਾਂ ਫੋਰਨ EMPLOYER ਦਊਗਾ ਉਹ ਮੈਚਿੰਗ ਕੰਟਰੀਬਿਊਸ਼ਨ ਜਿਹੜਾ ਦੇਣਾ, ਜਿੰਨਾ ਵੀ ਦੇਣਾ 10% ਜੋ ਵੀ ਰੂਲ ਦਾ ਬਣਦਾ ਉਹ ਦੇਣਾ। ਠੀਕ ਹੈ ਜੀ। ਮੈਚਿੰਗ ਕੰਟਰੀਬਿਊਸ਼ਨ ਫੋਰਨ EMPLOYER ਪਾਊਗਾ। 10.7 ਦਾ ਸੀ ਵੀ ਦੱਸੋ ਤੁਹਾਨੂੰ ਦੁਬਾਰਾ। 10.7 ਦਾ ਸੀ ਇਹ ਕਹਿੰਦਾ ਹੈ ਕਿ ਜਿਹੜੀਆਂ ਕੰਟਰੀਬਿਊਸ਼ਨ ਆਪਾਂ ਗੱਲ ਕੀਤੀ ਹੈ ਪੈਨਸ਼ਨ ਕੰਟਰੀਬਿਊਸ਼ਨ ਤੇ ਲੀਵ ਸੈਲਰੀ ਕੰਟਰੀਬਿਊਸ਼ਨ ਹੈ ਇਹ ਗਵਰਨਮੈਂਟ EMPLOYE ਖੁਦ ਪੇ ਕਰੂਗਾ ਸਰਕਾਰ ਨੂੰ ਖਜ਼ਾਨੇ ਦੇ ਵਿੱਚ। ਜੇਕਰ ਫੋਰਨ EMPLOYER ਕੰਸੈਂਟ ਦਿੰਦਾ ਫਿਰ ਫੋਰਨ EMPLOYER ਹੈ ਜਿਹੜਾ ਉਹ ਪੇ ਕਰੂਗਾ। ਫੋਰਨ EMPLOYER ਕਿਵੇਂ ਪੇ ਕਰੂਗਾ? ਤਨਖਾਹ ਚੋਂ ਕੱਟ ਕੇ ਭੇਜਿਆ ਕਰੂਗਾ, ਅਦਰਵਾਈਜ਼ ਕਰਮਚਾਰੀ ਨੇ ਖੁਦ ਜਮ੍ਹਾਂ ਕਰਵਾਉਣੀ ਹੈ। ਜਦੋਂ ਫੋਰਨ ਸਰਵਿਸ 'ਚ ਛੁੱਟੀ ਤੇ ਹੈ ਕਰਮਚਾਰੀ ਉਦੋਂ ਇਹ ਉਸ ਛੁੱਟੀ ਵਾਲੇ ਸਮੇਂ ਦੀ ਪੈਨਸ਼ਨ ਕੰਟਰੀਬਿਊਸ਼ਨ ਜਾਂ ਲੀਵ ਸੈਲਰੀ ਕੰਟਰੀਬਿਊਸ਼ਨ ਤੁਹਾਡੀ ਦੇਣੀ ਨਹੀਂ ਹੈਗੀ। ਠੀਕ ਹੈ ਜੀ। ਠੀਕ ਹੈ ਜੀ।